सोचे
अपनी कृपा तार रख
रख ले जगत जलंदा रख ले जगत जलंदा रख ले जगत जलंदा रख ले रख ले
जगत चलंदा रख ले, जगत चलंदा रख ले, अपनी कृपा सतगुरु बचन तुम्हारे निर्गुण निसतारे, सतगुरु बचन तुम्हारे निर्गुण निसतारे, बचन तुम्हारे निर्गुण निसतारे, सतगुरु बचन तुम्हारे निर्गुण निसतारे, निर्गुण निसतारे।
गुरे बचन तुम्हारी निर्गुण निसतारी सतगुरु बचन तुम्हारी निर्गुण निसतारी ਗੁਰੂ ਪਿਆਰੀ ਸਾਧ ਸੰਗਤ ਜੀ ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਲੈਕਚਰ ਦਾ ਵਿਸ਼ਾ ਹੈ ਸਿੱਖ ਰਾਜਾ ਹੈ ਭਿਖਾਰੀ ਨਹੀਂ ਗੁਰੂ ਪਿਆਰਿਓ ਗੁਰੂ ਅਮਰਦਾਸ ਜੀ ਦਾ ਫੁਰਮਾਨ ਹੈ ਗੁਰਬਾਣੀ ਇਸ ਜਗ ਮੈਂ ਚਾਨਣ ਕਰਮ ਵਸੈ ਮਨ ਆਏ ਗੁਰਬਾਣੀ ਜੇ ਚਾਨਣ ਹੈ ਤਾਂ ਮੈਂ ਹਨੇਰੇ ਵਿੱਚ ਕਿਉਂ ਗੁਰਬਾਣੀ ਜੇ ਸੱਚ ਹੈ ਤਾਂ ਉਸਨੂੰ ਮੰਨਣ ਵਾਲੇ ਦੀ ਜ਼ਿੰਦਗੀ ਵਿੱਚ ਝੂਠ ਕਿਉਂ ਗੁਰਬਾਣੀ ਜੇ ਰਾਹ ਦੱਸਦੀ ਹੈ ਤਾਂ ਮੈਂ ਠੋਕਰਾਂ ਕਿਉਂ ਖਾ ਰਿਹਾ ਹਾਂ ਗੁਰਬਾਣੀ ਜੇ ਸ਼ੀਤਲਤਾ ਦਿੰਦੀ ਹੈ ਤਾਂ ਮੇਰੀ ਜ਼ਿੰਦਗੀ ਵਿੱਚ ਤਪਸ਼ ਕਿਉਂ ਗੁਰਬਾਣੀ ਜੇ ਪਿਓ ਦਾਦੇ ਦਾ ਖਜ਼ਾਨਾ ਹੈ ਤਾਂ ਮੈਂ ਭੁੱਖਾ ਕਿਉਂ ਹਾਂ ਬੜੀ ਪਿਆਰੀ ਸਾਖੀ ਹੈ ਕਿ ਗੁਰੂ ਨਾਨਕ ਪਾਤਸ਼ਾਹ ਨੇ ਭਾਈ ਮਰਦਾਨਾ ਜੀ ਨੂੰ ਲਾਲ ਦੇ ਕੇ ਸ਼ਹਿਰ ਭੇਜਿਆ ਕੋਈ ਉਸਦੀ ਕੀਮਤ 4 ਮੁੰਦੀਆਂ ਜਾਂ ਪਾਈਆਂ ਜਲੇਬੀਆਂ ਪਾ ਰਿਹਾ ਹੈ ਪਰ ਸਾਲਸਰਾਏ ਜੋਰੀ ਉਸਦੀ ਕੇਵਲ ਦਰਸ਼ਨ ਭੇਟਾ ਹੀ ਉਸ ਸਮੇਂ ਦੀ ਬਹੁਤ ਵੱਡੀ ਰਕਮ 101 ਰੁਪਏ ਰੱਖ ਰਿਹਾ ਹੈ ਲਾਲਤਾ ਨੇ ਬਦਲਿਆ ਪਰ ਬਦਲ ਮੇ ਅੱਖ ਨੇ ਪਛਾਣ ਲਿਆ ਕਿ ਇਹ ਗੀਟਾ ਪੱਥਰ ਨਹੀਂ ਜਿਸ ਦੀ ਕੀਮਤ ਗਾਜਰਾਂ ਮੂਲੀਆਂ ਹੋ ਸਕਦੀ ਹੈ ਲਾਲ ਜੇਬ ਵਿੱਚ ਹੈ ਪਰ ਵਪਾਰੀ ਗਾਜਰਾਂ ਜਲੇਬੀਆਂ ਦੀਆਂ ਦੁਕਾਨਾਂ ਤੇ ਜਾ ਕੇ ਪੁੱਛਦੇ ਫਿਰ ਰਹੇ ਹਨ ਇਸ ਦੀ ਕੀਮਤ ਸਿੱਖ ਨਾਲ ਕੀ ਹੋਇਆ ਗੁਰਬਾਣੀ ਕੋਲ ਹੈ ਖਜ਼ਾਨਾ ਕੋਲ ਹੈ ਪਰ ਤੁਰਿਆ ਫਿਰ ਰਿਹਾ ਹੈ ਗਾਜਰਾਂ ਵੇਚਦੇ ਫਿਰਦੇ ਨਕਲੀ ਗੁਰੂਆਂ ਕੋਲੇ ਭਾਈ ਮਰਦਾਨਾ ਜੀ ਦਾ ਲਾਲ ਦੇਖਣ ਵਾਲੇ ਨੂੰ ਤਾਂ ਪਤਾ ਨਹੀਂ ਸੀ ਕਿ ਇਹ ਲਾਲ ਕੀਮਤੀ ਹੈ ਪਰ ਜਦ ਸਿੱਖ ਨਕਲੀ ਗੁਰੂਆਂ ਜਾਂ ਡੇਰਿਆਂ ਤੇ ਜਾਂਦਾ ਹੈ ਤਾਂ ਉਹ ਮਨ ਵਿੱਚ ਜ਼ਰੂਰ ਹੱਸਦੇ ਹਨ ਇਹ ਕਿਹੋ ਜਿਹਾ ਮੂਰਖ ਵਪਾਰੀ ਹੈ ਜਿਹੜਾ ਲਾਲ ਨੂੰ ਗਾਜਰਾਂ ਨਾਲ ਵਟਾਉਣਾ ਚਾਹੁੰਦਾ ਹੈ ਜਿਸ ਨੂੰ ਪਤਾ ਹੀ ਨਹੀਂ ਕਿ ਉਹ ਕਿੰਨਾ ਅਮੀਰ ਹੈ ਗੁਰਬਾਣੀ ਦੇ ਬੜੇ ਅਮੁੱਲੇ ਪਾਵਨ ਵਾਕ ਹਨ ਨਰਪਤ ਏਕ ਸਿੰਘਾਸਨ ਸੋਇਆ ਸੁਪਨੇ ਪਇਆ ਭਿਖਾਰੀ ਅਛਤ ਰਾਜ ਬਿਚਰਤ ਦੁਖ ਪਾਇਆ ਸੋ ਗਤ ਪਈ ਹਮਾਰੀ
ਗੁਰੂ ਕਾ ਸਿੱਖ ਸੁਪਨੇ ਵਿੱਚ ਭਿਖਾਰੀ ਹੋਇਆ। ਕਦੇ ਕਿਸੇ ਡੇਰੇ ਤੋਂ ਮਨੋਕਾਮਨਾਵਾਂ ਦੀ ਭਿੱਖਿਆ ਮੰਗ ਰਿਹਾ ਹੈ, ਕਦੇ ਕਿਸੇ ਨਕਲੀ ਗੁਰੂ ਦੀ ਭੀੜ ਬਣ ਰਿਹਾ ਹੈ, ਕਦੇ ਕਿਸੇ ਅਜਮੇਰੀ ਪੰਡਿਤ ਜੋਛੀ ਦੇ ਦਰਵਾਜ਼ੇ ਖੜਕਾ ਰਿਹਾ, ਪਰੇਸ਼ਾਨ ਹੋਇਆ ਭਟਕ ਰਿਹਾ ਹੈ। ਹੁਣ ਕੌਣ ਜਗਾਵੇ, ਕੌਣ ਹਲੂਣੇ, ਕੌਣ ਮੋਢਿਓਂ ਫੜ ਕੇ ਝੰਜੋੜੇ ਕਿ ਜਾਗ ਗੁਰੂ ਕੇ ਸਿੱਖਾ, ਜਾਗ ਤੇ ਦੇਖ ਤੂੰ ਭਿਖਾਰੀ ਨਹੀਂ ਰਾਜਾ ਹੈ। ਗੁਰੂ ਦੇ ਗਿਆਨ ਦੇ ਬਲ ਦੇ ਲੱਠ ਲੱਠ ਚਾਨਣ ਵਿੱਚ ਆ ਕੇ ਕੀ ਤੂੰ ਭਰਮਾ ਪਖੰਡਾ ਵਹਿਮਾਂ ਨੂੰ ਤਾਰ ਤਾਰ ਨਹੀਂ ਸੀ ਕਰ ਦਿੱਤਾ? ਤੂੰ ਤਾਂ ਸ਼ੇਰ ਦੇ ਰਾਹ ਕੱਟਣ ਤੇ ਕਦੇ ਆਪਣਾ ਰਸਤਾ ਨਹੀਂ ਸੀ ਬਦਲਿਆ, ਤੇ ਹੁਣ ਤੂੰ ਬਿੱਲੀ ਦੇ ਰਾਹ ਕੱਟਣ ਤੇ ਰਸਤੇ ਕੱਟਦਾ ਫਿਰ ਰਿਹਾ। ਕਿਸੇ ਬੇਗਮਾ ਦੇ ਡੋਲਿਆਂ ਰਾਜ ਦੇ ਲਾਲਚਾਂ ਤੇਰਾ ਇਮਾਨ ਨਹੀਂ ਸੀ ਡੋਲਾਇਆ, ਪਰ ਹੁਣ ਕਿਸੇ ਪ੍ਰਧਾਨਗੀ ਲਈ ਤੂੰ ਆਪਣਾ ਸਭ ਕੁਛ ਦਾਅ ਤੇ ਲਾਈ ਫਿਰ ਰਿਹਾ ਹੈ। ਗੁਰੂ ਚਗਾਉਂਦਾ ਹੈ, ਵਾਰ ਵਾਰ ਜਗਾਉਂਦਾ ਹੈ ਤਾਂ ਕਿ ਤੇਰਾ ਸੁਪਨਾ ਟੁੱਟੇ ਤੇ ਤੂੰ ਭਿਖਾਰੀ ਤੋਂ ਮੁੜ ਰਾਜ ਵਾਲੇ ਸਿੰਘਾਸਨ ਤੇ ਆ ਸਕੇ। ਗੁਰੂ ਸਮਝਾਉਂਦਾ ਹੈ, ਇਹ ਦ੍ਰਿਸ਼ਟਮਾਨ ਤੇ ਮਨ ਮੋਹਿਤ ਪਰਛਾਵਾਂ ਹੱਥ ਨਹੀਂ ਆਉਣਾ ਤੇ ਇਸ ਨੂੰ ਪਕੜਨ ਦੀ ਨਿਸਫਲ ਕੋਸ਼ਿਸ਼ ਵਿੱਚ ਆਪਣਾ ਜੀਵਨ ਬਿਰਥਾ ਨਾ ਗਵਾ, ਪਰ ਆਪਣੀ ਹੀ ਲਾਪਰਵਾਹੀ ਤੇ ਵਹਿਮਾਂ ਭਰਮਾਂ ਦਾ ਸ਼ਿਕਾਰ ਹੋ ਕੇ ਸਿੱਖ ਦਰ ਦਰ ਤੇ ਭੜਕਦਾ ਫਿਰਦਾ ਹੈ। ਦੁਬਿਧਾ ਬੌਰੀ ਮਨ ਬੌਰਾਇਆ, ਝੂਠੇ ਲਾਲਚ ਜਨਮ ਗਵਾਇਆ। ਗੁਰਬਾਣੀ ਮਨੁੱਖ ਨੂੰ ਸਿੱਧਾ ਸੌਖਾ ਤੇ ਆਨੰਦਿਤ ਜੀਵਨ ਮਾਰਗ ਦਰਸਾਉਂਦੀ ਹੈ, ਪਰ ਅਗਿਆਨਤਾ ਕਾਰਨ ਇਹ ਉਹਨਾਂ ਪੁਰਾਣੀਆਂ ਰੋਹ ਰੀਤਾਂ ਤੇ ਕਰਮ ਕਾਂਡਾਂ ਦੀਆਂ ਡੂੰਘੀਆਂ ਲੀਹਾਂ ਵਿੱਚੋਂ ਨਿਕਲਣ ਦਾ ਸਾਹਸ ਹੀ ਨਹੀਂ ਕਰਦਾ ਤੇ ਮੁੜ ਮੁੜ ਉਹੀ ਬੰਧਨਾਂ ਨੂੰ ਅਪਣਾਈ ਜਾਂਦਾ ਹੈ ਜਿਨ੍ਹਾਂ ਵਿੱਚੋਂ ਗੁਰੂ ਨੇ ਮੁਕਤ ਕਰਵਾਇਆ ਸੀ। ਕਿ ਗੁਰੂ ਨੇ ਮੈਨੂੰ ਰਾਜਾ ਬਣਾਇਆ ਨਹੀਂ, ਗੁਰੂ ਨੇ ਦੱਸਿਆ ਨਹੀਂ ਕਿਵੇਂ ਮਟਕ ਨਾਲ ਜਿਉਣਾ ਹੈ, ਕਿਵੇਂ ਸਵੈਮਾਨ ਦੀ ਜ਼ਿੰਦਗੀ ਨਾਲ ਜਾਣ ਪਹਿਚਾਣ ਕਰਨੀ ਹੈ। ਗੁਰੂ ਤਾਂ ਦੱਸਦਾ ਹੈ, ਨਾਨਕ ਸਤਿਗੁਰ ਭੇਟਿਆ ਪੂਰੀ ਹੋਵੇ ਜੁਗਤ, ਹੱਸਦਿਆਂ ਖੇਲਦਿਆਂ ਭੈਣਦਿਆਂ ਖਾਵਦਿਆਂ ਵਿੱਚੇ ਹੋਵੇ ਮੁਕ। ਗੁਰੂ ਨੇ ਮੈਨੂੰ ਰਾਜਾ ਬਣਾਇਆ। ਰਾਜੇ ਦਾ ਮਤਲਬ ਇਹ ਨਹੀਂ ਕਿ ਜਿਸ ਕੋਲ ਦੁਨੀਆਂ ਦੇ ਕਿਸੇ ਹਿੱਸੇ ਦਾ ਰਾਜ ਆ ਗਿਆ ਉਹ ਰਾਜਾ ਹੋ ਗਿਆ। ਖਾਲਸੇ ਦਾ ਇਤਿਹਾਸ ਦੁਨੀਆਂ ਨੂੰ ਕੀ ਹੈਰਾਨ ਨਹੀਂ ਕਰ ਦਿੰਦਾ ਕਿ ਹੇਠਾਂ ਟੁੱਟੀ ਜਿਹੀ ਟਾਏ, ਮੋਢੇ ਤੇ ਫਟੀ ਕੰਬਲੀ, ਦੇਰ ਕੇਵਲ ਕਸ਼ਹਿਰਾ ਖਾਣ ਲਈ ਮੁੱਠ ਛੋਲਿਆਂ ਦੀ, ਪਰ ਕਹਿੰਦੇ ਅਸੀਂ ਬਾਦਸ਼ਾਹਾਂ ਹਿੰਦੁਸਤਾਨ ਦੇ। ਕਾਜ਼ੀ ਨੂਰ ਮੁਹੰਮਦ ਆਪਣੇ ਭਾਈ ਬੰਦਾ ਨੂੰ ਕਹਿੰਦਾ ਹੈ, ਓਏ ਇਹ ਕੁੱਤੇ ਬੜੇ ਇਖਲਾਕ ਵਾਲੇ ਨੇ, ਜੇ ਤੁਸੀਂ ਤਲਵਾਰ ਚਲਾਉਣੀ ਸਿੱਖਣੀ ਤਾਂ ਇਹਨਾਂ ਕੋਲੋਂ ਸਿੱਖੋ, ਕਿਸੇ ਦੀ ਧੀ ਭੈਣ ਦੀ ਇੱਜ਼ਤ ਕਰਨੀ ਸਿੱਖਣੀ ਤਾਂ ਇਹਨਾਂ ਕੋਲੋਂ ਸਿੱਖੋ। ਉਹ ਸਿੱਖਾਂ ਨੂੰ ਨਫ਼ਰਤ ਕਰਨ ਦੇ ਬਾਵਜੂਦ ਵੀ ਉਹਨਾਂ ਦੇ ਉੱਚੇ ਇਖਲਾਕ ਦੀ ਗੱਲ ਕਰਨੋਂ ਨਾ ਰਹਿ ਸਕਿਆ। ਗੁਰਬਾਣੀ ਮਨੁੱਖ ਨੂੰ ਜੰਗਲ ਵਿੱਚੋਂ ਇੱਕ ਸਿੰਘ ਨਿਕਲਦਾ ਹੈ, ਦਰਿਆ ਵਿੱਚ ਇਸ਼ਨਾਨ ਕਰਦਾ ਹੈ, ਪੱਲਿਓਂ ਮੁੱਠ ਛੋਲਿਆਂ ਦੀ ਖੋਲਦਾ ਹੈ, ਪਰ ਖਾਣ ਤੋਂ ਪਹਿਲਾਂ ਜੈਕਾਰਾ ਛੱਡਦਾ ਹੈ। ਲੁਕ ਕੇ ਵੇਖ ਰਿਹਾ ਮੋਮਨ ਖਾਨ ਆਪਣੇ ਸਹਾਇਕ ਨੂੰ ਪੁੱਛਦਾ ਹੈ ਕਿ ਖਾਣ ਲੱਗੇ ਇਸ ਜੈਕਾਰਾ ਕਿਉਂ ਬੁਲਾਇਆ, ਤਾਂ ਸਹਾਇਕ ਦੱਸਦਾ ਹੈ ਕਿ ਇਹ ਇਸਦਾ ਸੁਨੇਹਾ ਹੈ ਕਿ ਲਾਗੇ ਬੰਨੇ ਜੇ ਕੋਈ ਮੇਰਾ ਭਰਾ ਭੁੱਖਾ ਲੁਕਿਆ ਬੈਠਾ ਹੈ ਤਾਂ ਆਵੇ ਅਸੀਂ ਵੰਡ ਕੇ ਛਕਾਂਗੇ। ਦੱਸੋ ਕੌਣ ਹੈ ਉਸ ਵਰਗਾ ਰਾਜਾ, ਉਹ ਰਾਜਾ ਸਿੱਖ ਕਿੱਧਰ ਗਿਆ? ਲੱਭੋ ਉਸ ਰਾਜੇ ਸਿੱਖ ਨੂੰ, ਜਗਾਓ ਉਸ ਰਾਜੇ ਸਿੱਖ ਨੂੰ ਜਿਹੜਾ ਸੁੱਤਾ ਪਿਆ ਭਿਖਾਰੀ ਬਣ ਕੇ ਥਾਂ ਥਾਂ ਡੇਰਿਆਂ ਨਕਲੀ ਗੁਰੂਆਂ ਅਤੇ ਅਖੌਤੀ ਬ੍ਰਹਮ ਗਿਆਨੀਆਂ ਤੋਂ ਭੀਖ ਮੰਗਦਾ ਫਿਰ ਰਿਹਾ ਹੈ, ਜਿਹੜਾ ਮਾਸਟਰਾਂ ਅਜਮੀਰੀਆਂ ਪੀਰਾਂ ਪੰਡਿਤਾਂ ਦੇ ਦਰਾਂ ਤੇ ਭਟਕ ਕੇ ਆਪਣੇ ਗੁਰੂ ਪਰੀ ਸਵਾਰੀਆ ਚਿੰਨ ਲਾ ਰਿਹਾ ਹੈ। ਬਾਣੀ ਦੀ ਰਚਨਾ ਕਰਕੇ ਗੁਰੂ ਸਾਹਿਬਾਨ ਨੇ ਮਨੁੱਖ ਨੂੰ ਜੀਵਨ ਜਿਉਣ ਦੀ ਸੇਧ ਦਿੱਤੀ ਸੀ। ਯਾਦ ਰੱਖਣ ਵਾਲੀ ਗੱਲ ਤਾਂ ਇਹ ਹੈ ਕਿ ਗੁਰੂ ਦੇ ਦਰਸਾਏ ਰਸਤੇ ਤੋਂ ਭਟਕ ਕੇ ਨਾ ਤਾਂ ਮਨੁੱਖ ਸੰਸਾਰ ਵਿੱਚ ਕੋਈ ਮਾਨ ਪ੍ਰਾਪਤ ਕਰ ਸਕਦਾ ਹੈ ਤੇ ਨਾ ਹੀ ਨਿਰੰਕਾਰ ਦੇ ਦੇਸ਼ ਦਾ ਵਾਸੀ ਬਣ ਸਕਦਾ ਹੈ। ਜੇ ਸਿੱਖ ਬਿਪਰ ਰੀਤਾਂ ਤੋਂ ਦੂਰ ਰਹਿ ਕੇ ਗੁਰੂ ਦੇ ਹੁਕਮਾਂ ਵਿੱਚ ਚੱਲੇਗਾ ਤਾਂ ਗੁਰੂ ਵੱਲੋਂ ਮਾਨ ਪ੍ਰਾਪਤ ਕਰ ਸਕੇਗਾ। ਗੁਰੂ ਬਚਨ ਹੈ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਜਬ ਇਹ ਗਹੇ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪਰਤੀ। ਅੱਜ ਸਿੱਖਾਂ ਨੇ ਆਪਣੇ ਘਰਾਂ ਅਤੇ ਖੇਤਾਂ ਵਿੱਚ ਮੜੀਆਂ ਮੱਟੀਆਂ ਅਗਿਆਤ ਬਾਬਿਆਂ ਅਤੇ ਅਖੌਤੀ ਸ਼ਹੀਦਾਂ ਦੇ ਨਾਮ ਤੇ ਥਾਵਾਂ ਬਣਾ ਲਈਆਂ ਨੇ। ਅੰਮ੍ਰਿਤ ਛਕਣ ਵਾਲਿਆਂ ਵੱਲੋਂ ਵੀ ਇਹਨਾਂ ਨੂੰ ਮੱਥੇ ਟੇਕੇ ਜਾ ਰਹੇ ਨੇ। ਸਿੱਖ ਕਿਉਂ ਭਟਕ ਰਿਹਾ ਹੈ, ਕਿਉਂ ਗੁਰੂ ਸਾਹਿਬ ਦੇ ਹੁਕਮ ਦੀ ਉਲੰਘਣਾ ਕਰ ਰਿਹਾ ਹੈ? ਗੁਰੂ ਸਾਹਿਬਾਨ ਨੇ ਅਖੌਤੀ ਥਾਵਾਂ ਤੇ ਸਿੱਖ ਨੂੰ ਜਾਣ ਤੋਂ ਰੋਕਿਆ ਸੀ। ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੇ ਇਨਸਾਨ ਨਾ ਜਾਈ।
ਪਰ ਅੱਜ ਸਿੱਖ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਵੀ ਇਹਨਾਂ ਥਾਵਾਂ ਤੇ ਕਰ ਰਹੇ ਨੇ। ਮਨੁੱਖ ਦਾ ਮਨ ਕਾਮ ਕ੍ਰੋਧ ਲੋਭ ਮੋਹ ਹੰਕਾਰ ਅਤੇ ਈਰਖਾ ਕਰਕੇ ਅਸ਼ਾਂਤ ਬਣਿਆ ਰਹਿੰਦਾ ਹੈ। ਇਸ ਕਰਕੇ ਰੋਗ ਮੌਤ ਬੁਢਾਪਾ ਅਤੇ ਦੁਨਿਆਵੀ ਪਦਾਰਥਾਂ ਦੇ ਲੋਭ ਵਿੱਚ ਅਤੇ ਕਾਰਜਾਂ ਦੀ ਸਫਲਤਾ ਲਈ ਦੇਵੀ ਦੇਵਤਿਆਂ ਇੱਛਾਧਾਰੀ ਨਾਗਾਂ ਦੀ ਜਗ੍ਹਾ ਕਬਰਾਂ ਅਤੇ ਥੜੀਆਂ ਤੇ ਮੱਥੇ ਰਗੜ ਕੇ ਅਤੇ ਸਾਧਾਂ ਸੰਤਾਂ ਦੇ ਪੈਰਾਂ ਤੇ ਸਿਰ ਸੁੱਟ ਕੇ ਗੁਰੂ ਦੇ ਹੁਕਮਾਂ ਦੀ ਅਣਦੇਖੀ ਕਰ ਰਿਹਾ ਹੈ। ਗੁਰਾਹੀ ਪਿਆ ਹੋਇਆ ਉਹ ਅਕਾਲ ਪੁਰਖ ਨਾਲੋਂ ਟੁੱਟ ਕੇ ਬਿਖਮ ਨਦੀ ਵਿੱਚ ਡੁੱਬ ਜਾਏਗਾ। ਖਸਮ ਛੋੜ ਦੂਜੇ ਲੱਗੇ ਡੁੱਬੇ ਸੇਵਨ ਜਾ ਰਿਹਾ। ਜੇ ਅੱਜ ਦਾ ਸਿੱਖ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਸਮਝਦਾ ਹੁੰਦਾ ਤਾਂ ਅਜਿਹਾ ਨਾ ਕਰਦਾ। ਉਹ ਇਹ ਨਹੀਂ ਸਮਝਦਾ ਕਿ ਬੰਦੇ ਦੇ ਦੁੱਖਾਂ ਨੂੰ ਪੱਥਰ ਦੇ ਟੁਕੜੇ ਕਿਵੇਂ ਦੂਰ ਕਰ ਸਕਦੇ ਨੇ। ਗੁਰਬਾਣੀ ਫੁਰਮਾਨ ਹੈ, ਜੋ ਪਾਥਰ ਕੋ ਕਹਤੇ ਦੇਵ ਤਾਂ ਕਿ ਬਿਰਥਾ ਹੋਵੇ ਸੇਵ, ਜੋ ਪਾਥਰ ਕੀ ਪਾਈ ਪਾਏ ਤਿਸਕੀ ਕਾਲ ਅਜਾਈ ਜਾਏ, ਨਾ ਪਾਥਰ ਬੋਲੇ ਨਾ ਕਿਛ ਦੇ, ਫੋਕਟ ਕਰਮ ਨਿਫਲ ਹੈ ਸੇ। ਪਰ ਅੱਜ ਸਿੱਖ ਦੀ ਇਹ ਹਾਲਤ ਹੈ ਕਿ ਉਹ ਗੁਰੂ ਨੂੰ ਤਾਂ ਮੰਨਦਾ ਹੈ ਪਰ ਗੁਰੂ ਦੀ ਬਾਣੀ ਦੇ ਹੁਕਮਾਂ ਨੂੰ ਨਹੀਂ ਮੰਨ ਰਿਹਾ। ਇਹ ਕਿਵੇਂ ਹੋ ਗਿਆ ਕਿ ਬਾਦਸ਼ਾਹ ਗੁਰੂ ਦੇ ਪੁੱਤਰ ਭਿਖਾਰੀਆਂ ਅਤੇ ਜੇਬ ਕਤਰਿਆਂ ਤੋਂ ਮੁਰਾਦਾਂ ਮੰਗਦੇ ਫਿਰਦੇ ਦਰ ਦਰ ਭਟਕ ਰਹੇ ਨੇ? ਉੱਠੇ ਕੋਈ ਸੂਰਮਾ ਜੋ ਮੇਰੀ ਕੌਮ ਦੀ ਨੀਂਦ ਨੂੰ ਤੋੜੇ ਤੇ ਉਸਨੂੰ ਆਪਣੀ ਬਾਦਸ਼ਾਹੀ ਦਾ ਅਹਿਸਾਸ ਕਰਾਵੇ ਤੇ ਦੱਸੇ ਹਰ ਇੱਕੋ ਦਾਤਾ ਸੇਵੀ ਹੈ, ਹਰ ਇੱਕ ਧਿਆਈ ਹੈ, ਹਰ ਇੱਕੋ ਦਾਤਾ ਮੰਗੀ ਹੈ, ਮਨ ਚਿੰਦਿਆ ਪਾਈ ਹੈ, ਜੇ ਦੂਜੇ ਪਾਸੋਂ ਮੰਗੀ ਹੈ ਤਾਂ ਲਾਜ ਮਰਾਈ ਹੈ। ਭਾਵ ਇੱਕ ਅਕਾਲ ਪੁਰਖ ਨੂੰ ਛੱਡ ਕੇ ਦੂਜੇ ਪਾਸੋਂ ਮੰਗਣ ਵਾਲੇ ਨੂੰ ਸ਼ਰਮ ਨਾਲ ਮਰ ਜਾਣਾ ਚਾਹੀਦਾ ਹੈ। ਇਹ ਮੈਂ ਨਹੀਂ, ਮੇਰਾ ਗੁਰੂ ਕਹਿੰਦਾ ਹੈ। ਹੋਈਆਂ ਫੁੱਲਾਂ ਚੁੱਕਾਂ ਦੀ ਖਿਮਾ ਦਿਓ ਅਸੀਸ, ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਪਿੰਡ ਖੈੜਾ ਦੋਨਾਂ ਤੋਂ ਬੱਚਿਆਂ ਦਾ ਜਥਾ, ਜਿਨ੍ਹਾਂ ਨੇ ਪਹਿਲਾਂ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕੀਤਾ ਹੈ, ਉਪਰੰਤ ਗੁਰਬਾਣੀ ਇਸ ਜੱਗ ਮਹਿ ਚਾਨਣ ਕਰਮ ਵਸੈ ਮਨ ਆਏ, ਸਤਿਗੁਰਾਂ ਦੀ ਅਲਾਹੀ ਬਾਣੀ, ਸਤਿਗੁਰਾਂ ਦਾ ਹੁਕਮ ਕੀ ਹੈ, ਉਸ ਵਿੱਚੋਂ ਗੁਰਮਤ ਵਿਚਾਰਾਂ ਦੀ ਸਾਂਝ ਪਾਈ ਲੈਕਚਰ ਦੁਆਰਾ ਬੱਚੀ ਨੇ ਕਿ ਅੱਜ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਛੱਡ ਕੇ ਜਿਹੜੇ ਹੋਰ ਪਾਸੇ ਤੁਰੇ ਫਿਰਦੇ ਨੇ, ਮੜੀਆਂ ਮਸਾਣਾ ਕਬਰਾਂ ਜਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਛੱਡ ਕੇ ਮਨੁੱਖਾਂ ਦੀ ਪੂਜਾ ਕਰ ਰਹੇ ਨੇ, ਸਤਿਗੁਰ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ। ਬੱਚੀ ਨੇ ਲੈਕਚਰ ਦੁਆਰਾ ਬਹੁਤ ਹੀ ਭਾਵਪੂਰਕ ਗੁਰਮਤ ਵਿਚਾਰਾਂ ਸਾਂਝੀਆਂ ਕੀਤੀਆਂ। ਸੋ ਭਾਈ ਗੁਰਚੇਤਨ ਸਿੰਘ ਜੀ ਅਤੇ ਸਾਰੇ ਬੱਚਿਆਂ ਦਾ ਸਮੂਹ ਜਥੇਬੰਦੀ ਵੱਲੋਂ, ਸਮੂਹ ਸੰਗਤਾਂ ਵੱਲੋਂ ਧੰਨਵਾਦ ਕੀਤਾ ਜਾਂਦਾ ਹੈ। ਅੱਜ ਦੇ ਸਮਾਗਮ ਵਿੱਚ ਬਾਬਾ ਗੁਰਚਰਨ ਸਿੰਘ ਜੀ ਠੱਠੇ ਵਾਲੇ, ਭਾਈ ਬਲਵਿੰਦਰ ਸਿੰਘ ਜੀ ਉਹ ਵੀ ਜਥਾ ਲੈ ਕੇ ਪਹੁੰਚੇ ਨੇ ਅਤੇ ਹੋਰ ਵੀ ਸੰਗਤਾਂ ਵੱਖ ਵੱਖ ਪਿੰਡਾਂ ਤੋਂ ਅੱਜ ਦੇ ਸਮਾਗਮ ਵਿੱਚ ਪਹੁੰਚੀਆਂ ਨੇ। ਸਮੂਹ ਪ੍ਰਬੰਧਕਾਂ ਵੱਲੋਂ ਜੀ ਆਇਆਂ ਆਖਿਆ ਜਾਂਦਾ ਹੈ ਤੇ ਮੈਂ ਬੇਨਤੀ ਕਰਾਂਗਾ, ਸਾਧ ਸੰਗਤ ਸਤ ਸੰਗਤ ਦੇ ਵਿੱਚ ਆ ਕੇ ਹੀ ਮਨੁੱਖ ਨੂੰ ਉੱਚੀ ਮੱਤ ਸ੍ਰੇਸ਼ਟ ਬੁੱਧ ਪ੍ਰਾਪਤ ਹੁੰਦੀ ਹੈ। ਤਿੱਥੇ ਘੜੀਏ ਸੁਰਤ ਮੱਤ ਮਨ ਬੁੱਧ, ਤਿੱਥੇ ਘੜੀਏ ਸੁਰਾਂ ਸਿੱਧਾਂ ਕੀ ਸੁੱਧ। ਸਾਧ ਸੰਗਤ ਵਿੱਚ ਆ ਕੇ ਮਨੁੱਖ ਦੇ ਜੀਵਨ ਵਿੱਚ ਬਦਲਾਅ ਆਉਂਦਾ, ਚੇਂਜ ਆਉਂਦਾ ਹੈ। ਪਿਆਰਿਓ, ਸੰਗਤ ਦਾ ਹੀ ਫਲ ਹੈ, ਜਦੋਂ ਹਾਈਡਰੋਜਨ ਅਤੇ ਆਕਸੀਜਨ ਮਿਲਦੇ ਨੇ
ਤੇ ਪਾਣੀ ਬਣ ਜਾਂਦਾ ਭਾਵੇਂ ਸਾਇੰਸ ਨੇ ਇਹ ਗੱਲ ਬਾਅਦ ਵਿੱਚ ਆਖੀ ਹੈ ਕਿ ਪਾਣੀ ਗੈਸਾਂ ਦਾ ਸਮੂਹ ਹੈ ਪਰ ਗੁਰੂ ਸਾਹਿਬ ਨੇ ਇਹ ਗੱਲ ਕਈ ਸਦੀਆਂ ਪਹਿਲਾਂ ਗੁਰਬਾਣੀ ਦੇ ਵਿੱਚ ਬਖਸ਼ਿਸ਼ ਕਰਕੇ ਗਏ ਨੇ ਸੱਚੇ ਤੇ ਪਵਨਾ ਭਇਆ ਪਵਨੇ ਤੇ ਜਲ ਹੋਏ ਜਲ ਤੇ ਤੇਰੇ ਭਵਨ ਸਾਜਿਆ ਘੱਟ ਘੱਟ ਜੋਤ ਸਮੋਏ ਇਹ ਤੱਤਾਂ ਦਾ ਜਿਹੜਾ ਮੇਲ ਜੋਲ ਹੈ ਕੁਝ ਗੈਸਾਂ ਇੱਕ ਦੂਜੇ ਨਾਲ ਮਿਲਦੀਆਂ ਨੇ ਕੁਝ ਨਾ ਕੁਝ ਨਵਾਂ ਬਣ ਜਾਂਦਾ ਪਰ ਸਾਰਾ ਕੁਝ ਬਣਾਇਆ ਪਰਮੇਸ਼ਰ ਨੇ ਫਲ ਕਾਹਦਾ ਕੇਵਲ ਸੰਗਤ ਦਾ ਦਾਸ ਨੇ ਪਹਿਲਾਂ ਬੇਨਤੀ ਕੀਤੀ ਅਮਰੀਕਾ ਵਰਗਾ ਦੇਸ਼ ਉਹ ਪਛੜਿਆ ਟਾਪੂ ਜਦੋਂ ਕੋਲੰਬਸ ਉੱਥੇ ਪਹੁੰਚਿਆ ਯੂਰਪ ਦੀ ਸੰਗਤ ਹੋਈ ਅਮਰੀਕਾ ਦੇ ਲੋਕਾਂ ਨੂੰ ਉਹ ਵੀ ਅਮੀਰ ਹੋ ਗਏ ਉਹਨਾਂ ਦੀ ਸੱਭਿਅਤਾ ਦੇ ਵਿੱਚ ਫਰਕ ਪਿਆ ਸੋ ਜਦੋਂ ਅਸੀਂ ਸੰਗਤ ਦੇ ਵਿੱਚ ਮਿਲਦੇ ਹਾਂ ਕਿਸੇ ਨਾਲ ਮਿਲਾਪ ਹੁੰਦਾ ਉਹਦੇ ਗੁਣ ਅਵਗੁਣ ਮਨੁੱਖ ਜ਼ਰੂਰ ਕਬੂਲਦਾ ਹੁਣ ਅਮਲੀ ਦੀ ਸੰਗਤ ਕਰੇ ਅਮਲ ਵਾਲੇ ਪਾਸੇ ਚਲੇ ਜਾਂਦਾ ਕਿਸੇ ਗਲਤ ਮਨੁੱਖ ਦੀ ਸੰਗਤ ਕਰੇ ਉਹਦੇ ਨਾਲ ਮਿਲ ਕੇ ਕਈ ਵਾਰ ਗਲਤ ਪਾਸੇ ਚਲੇ ਜਾਂਦਾ ਪਰ ਪਿਆਰੇ ਜੇ ਸਤ ਸੰਗਤ ਵਿੱਚ ਆ ਜਾਵੇ ਸਾਧ ਸੰਗਤ ਬਿਨ ਤਰਿਓ ਨਾ ਕੋਏ ਜੇ ਸਾਧ ਸੰਗਤ ਵਿੱਚ ਆ ਜਾਵੇ ਮਹਾਰਾਜ ਕਹਿੰਦੇ ਇਸ ਸੰਗਤ ਵਿੱਚ ਆ ਕੇ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਦੇ ਨਾਲ ਮਨੁੱਖ ਨੇ ਤਰ ਜਾਣਾ ਮੇਰੇ ਮਾਧੋ ਜੀ ਸਤ ਸੰਗਤ ਮਿਲਾ ਸੋ ਤਰਿਆ ਸਮਾਂ ਬੜਾ ਹੀ ਸੀਮਤ ਹੈ ਮੈਂ ਬੇਨਤੀ ਕਰਾਂਗਾ ਭਾਈ ਸਾਹਿਬ ਭਾਈ ਸਰੂਪ ਸਿੰਘ ਜੀ ਕੰਡਿਆਣਾ ਢਾਡੀ ਜਥੇ ਨੂੰ ਉਹਨਾਂ ਨੇ ਹਾਜ਼ਰੀ ਭਰਨੀ ਹੈ ਤੇ ਸਤਿਗੁਰਾਂ ਦੀ ਬਖਸ਼ਿਸ਼ ਦੇ ਨਾਲ ਜਿਹੜੀਆਂ ਸੰਗਤਾਂ ਵੱਖ ਵੱਖ ਨਗਰਾਂ ਤੋਂ ਚੱਲ ਕੇ ਪਹੁੰਚੀਆਂ ਨੇ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਹੈ ਗੁਰੂ ਕੇ ਲੰਗਰ ਚੱਲ ਰਹੇ ਨੇ ਥਾਂ ਥਾਂ ਤੇ ਸੇਵਾਵਾਂ ਹੋ ਰਹੀਆਂ ਨੇ ਸੇਵਾਦਾਰ ਵੀਰ ਕੋਈ ਜੋੜਿਆਂ ਦੀ ਸੇਵਾ ਕਰ ਰਿਹਾ ਕੋਈ ਲੰਗਰ ਦੀ ਸੇਵਾ ਕਰ ਰਿਹਾ ਜਿੱਥੇ ਜਿੱਥੇ ਵੀ ਸੇਵਾਵਾਂ ਲੱਗੀਆਂ ਨੇ ਉਹ ਸੇਵਾਵਾਂ ਨਿਭਾ ਰਹੇ ਨੇ ਤੇ ਗੁਰੂ ਕੇ ਲੰਗਰ ਛੱਕ ਕੇ ਜਲ ਪਾਣੀ ਛੱਕ ਕੇ ਪੰਡਾਲ ਦੇ ਵਿੱਚ ਆ ਕੇ ਬੈਠਣ ਦੀ ਕਿਰਪਾਲਤਾ ਕਰੋ ਮੈਂ ਬੇਨਤੀ ਕਰ ਰਿਹਾ ਸੀ ਸੰਗਤ ਦਾ ਬੜਾ ਵੱਡਾ ਫਲ ਹੈ ਹਾਈਡਰੋਜਨ ਆਕਸੀਜਨ ਮਿਲ ਗਈ ਪਾਣੀ ਬਣ ਗਿਆ ਸੰਗਤ ਹੋਈ ਇੱਕ ਦੂਜੇ ਦੀ ਨਾਈਟ੍ਰੋਜਨ ਤੇ ਆਕਸੀਜਨ ਦਾ ਮਿਲਾਪ ਹੋਇਆ ਤੇ ਹਵਾ ਬਣ ਗਈ ਕਾਰਬਨ ਅਤੇ ਆਕਸੀਜਨ ਮਿਲੀ ਤੇ ਅੱਗ ਦਾ ਪ੍ਰਗਟਾਵਾ ਹੋ ਗਿਆ ਅੱਗ ਬਣ ਗਈ ਸੋ ਇਹ ਜਿੰਨੇ ਵੀ ਤੱਤ ਨੇ ਇੱਕ ਦੂਜੇ ਦੇ ਨਾਲ ਗੈਸਾਂ ਮਿਲਦੀਆਂ ਨੇ ਕੁਝ ਨਵਾਂ ਬਣ ਜਾਂਦਾ ਕਾਰਬਨ ਤੇ ਹਾਈਡਰੋਜਨ ਮਿਲਦੀ ਹੈ ਪੈਟਰੋਲ ਗੈਸ ਜਾਂ ਰਬੜ ਆਦਿਕ ਉਹ ਚੀਜ਼ਾਂ ਹੋਂਦ ਵਿੱਚ ਆਉਂਦੀਆਂ ਇੱਕ ਦੂਜੇ ਦੀ ਸੰਗਤ ਕਰਕੇ ਉਹਦੇ ਗੁਣਾਂ ਦੇ ਨਾਲ ਇੱਕ ਦੂਜੇ ਤੇ ਪ੍ਰਭਾਵ ਪੈਂਦਾ ਤੇ ਪਿਆਰੇ ਜੇ ਅਸੀਂ ਗੁਰੂ ਦੀ ਸੰਗਤ ਕਰਾਂਗੇ ਇੱਥੇ ਆ ਕੇ ਪਤਤ ਉਧਾਰੇ ਜਾਂਦੇ ਨੇ ਉਹਨਾਂ ਦਾ ਕਲਿਆਣ ਹੋ ਜਾਂਦਾ ਹੈ ਪਤਤ ਉਧਾਰਨ ਸਾਧ ਸੰਗ ਪਾਪਾਂ ਮਲ ਧੋਵੈ ਸਾਧ ਸੰਗਤ ਦੇ ਵਿੱਚ ਪਾਪਾਂ ਦੀ ਜਿਹੜੀ ਮੈਲ ਹੈ ਉਹ ਧੋਤੀ ਜਾਂਦੀ ਹੈ ਸਾਧ ਸੰਗ ਮਲ ਲਾਥੀ ਪਾਰ ਬ੍ਰਹਮ ਭਇਓ ਸਾਥੀ ਸਾਧ ਸੰਗਤ ਵਿੱਚ ਆ ਕੇ ਪਰਮੇਸ਼ਰ ਸਾਡਾ ਸਾਥੀ ਹੋ ਜਾਂਦਾ ਉਹਦੇ ਨਾਲ ਪ੍ਰੇਮ ਬਣਦਾ ਤੇ ਪਿਆਰਿਓ ਇਹ ਸਾਧ ਸੰਗਤ ਦੀ ਬਖਸ਼ਿਸ਼ ਹੈ ਜਿਹੜਾ ਮਨੁੱਖ ਮਹਾਰਾਜ ਕਹਿੰਦੇ ਨੀਵੇਂ ਤੋਂ ਨੀਵੇਂ ਜੀਵਨ ਵਾਲਾ ਕਿਉਂ ਨਾ ਹੋਵੇ ਜੇ ਗੁਰੂ ਕੀ ਸੰਗਤ ਵਿੱਚ ਆਵੇਗਾ ਕਥਾ ਕੀਰਤਨ ਸਰਵਣ ਕਰੇਗਾ ਕੌਮ ਦੇ ਢਾਡੀਆਂ ਨੂੰ ਪ੍ਰਚਾਰਕਾਂ ਨੂੰ ਸੁਣੇਗਾ ਉਹਦੇ ਜੀਵਨ ਦੇ ਵਿੱਚ ਜ਼ਰੂਰ ਤਬਦੀਲੀ ਆਉਂਦੀ ਹੈ ਸੋ ਸਤਿਗੁਰੂ ਕਿਰਪਾ ਕਰਨ ਮੈਂ ਬੇਨਤੀ ਕਰਾਂਗਾ ਜਿੱਥੇ ਵੱਖ ਵੱਖ ਨਗਰਾਂ ਤੋਂ ਸੰਗਤ ਪਹੁੰਚੀ ਹੈ ਉੱਥੇ ਜਿਹੜੇ ਜਥੇ ਸਾਡੇ ਕੋਲ ਆਏ ਨੇ ਉਹਨਾਂ ਨੂੰ ਵੀ ਉਚੇਚੇ ਤੌਰ ਤੇ ਸਮੂਹ ਪ੍ਰਬੰਧਕਾਂ ਵੱਲੋਂ ਜੀਆਇਆਂ ਆਖਿਆ ਜਾਂਦਾ ਹੈ ਤੇ ਮੈਂ ਬੇਨਤੀ ਕਰਾਂ ਭਾਈ ਸਰੂਪ ਸਿੰਘ ਜੀ ਕੰਡਿਆਣਾ ਉਹਨਾਂ ਨੇ ਤਕਰੀਬਨ 9 ਵਜੇ ਤੱਕ ਗੁਰਮਤਿ ਵਿਚਾਰਾਂ ਇਤਿਹਾਸ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਾ ਬੜੇ ਪਿਆਰ ਸਤਿਕਾਰ ਦੇ ਨਾਲ ਉਹਨਾਂ ਕੋਲੋਂ ਸਰਵਣ ਕਰੀਏ ਜੀ ਤੇ ਨਾਲ ਦੀ ਨਾਲ ਦੁਬਾਰਾ ਫਿਰ ਸੰਗਤ ਨੂੰ ਬੇਨਤੀ ਹੈ ਕਿ ਜਿਨ੍ਹਾਂ ਨੇ ਜਲ ਪਾਣੀ ਛੱਕ ਲਿਆ ਹੈ ਉਹ ਪੰਡਾਲ ਦੇ ਵਿੱਚ ਆ ਕੇ ਬੈਠਣ ਦੀ ਕਿਰਪਾਲਤਾ ਕਰੋ ਆਓ ਭਾਈ ਸਰੂਪ ਸਿੰਘ ਜੀ ਕੰਡਿਆਣਾ ਉਹਨਾਂ ਕੋਲੋਂ 9 ਵਜੇ ਤੱਕ ਗੁਰਮਤਿ ਵਿਚਾਰਾਂ ਇਤਿਹਾਸਕ ਵਿਚਾਰਾਂ ਸਰਵਣ ਕਰੀਏ ਵਾਹਿਗੁਰੂ ਜੀ ਕਾ ਖਾਲਸਾ
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਗਜਾਨੀ ਮਰਾਈ ਤੇਰੇ ਖਾਲਸੇ।
ਦੀ ਫਤਿਹ ਜਾ ਵਾਹਿਗੁਰੂ ਦੀ ਫਤਿਹ ਜਾ ਬੁਲਾਈ ਤੇਰੇ ਖਾਲਸੇ ਵਾਹਿਗੁਰੂ ਦੀ ਫਤਿਹ ਜਾ ਬੁਲਾਈ ਤੇਰੇ ਖਾਲਸੇ ਢਾਡੀ ਦਰਬਾਰ ਰਾਹੀਂ ਮਨ ਨੂੰ ਗੁਰੂ ਚਰਨਾਂ ਦੇ ਨੇੜੇ ਕਰਨ ਦਾ ਇਹ ਵਕਤ ਆਇਆ। ਆਓ ਸਾਰੀ ਸੰਗਤ ਸਭ ਤੋਂ ਪਹਿਲਾਂ ਆਪਣੇ ਮਨ ਵਿਰਤੀਆਂ ਨੂੰ ਇਕਾਗਰ ਕਰਨ ਵਾਸਤੇ ਭਾਵਨਾ ਬਣਾ ਕੇ ਦੋ ਵਾਰ ਵਾਹਿਗੁਰੂ ਕਹਿ ਲਈਏ। ਮੈਂ ਆਪਣੇ ਢਾਡੀ ਜਥੇ ਸਮੇਤ ਆਪ ਸਾਰੀ ਸੰਗਤ ਦੇ ਚਰਨ ਪ੍ਰਸ਼ਨ ਵਾਸਤੇ ਆਪ ਜੀ ਦੇ ਮੁਬਾਰਕ ਚਰਨਾਂ ਵਿੱਚ ਹਾਜ਼ਰ ਹੈ। ਆਓ ਸਭ ਤੋਂ ਪਹਿਲਾਂ ਆਪਣੇ ਚਰਨਾਂ ਵਿੱਚ ਖਲੋਤੇ ਦਾਸਰਿਆਂ ਦੀ ਹਾਜ਼ਰੀ ਪ੍ਰਵਾਨ ਕਰੋ। ਮੈਂ ਆਪ ਸਾਰੀ ਸੰਗਤ ਨਾਲ ਬੜੀ ਭਾਵਨਾ ਦੇ ਨਾਲ ਗੁਰੂ ਬਖਸ਼ੀ ਫਤਿਹ ਦੀ ਸਾਂਝ ਪਾਉਣ ਲੱਗਾ। ਇੱਕ ਵਾਰ ਫਤਿਹ ਬੁਲਾਵਾਂਗੇ, ਦੋ ਵਾਰੀ ਵਾਹਿਗੁਰੂ ਦੇ ਨਾਮ ਦਾ ਸਿਮਰਨ ਹੋਏਗਾ। ਵਾਹਿਗੁਰੂ ਕਹਿਣਾ ਮਨੁੱਖ ਦੇ ਚੰਗੇ ਭਾਗਾਂ ਦੀ ਨਿਸ਼ਾਨੀ ਹੈ। ਤੁਸੀਂ ਜਿੰਨੇ ਮਾਈ ਭਾਈ ਗੁਰੂ ਚਰਨਾਂ ਵਿੱਚ ਜੁੜੇ ਹੋ, ਇੱਕ ਬੇਨਤੀ ਪ੍ਰਵਾਨ ਕਰੋ, ਇੱਕੋ ਵਾਰ ਫਤਿਹ ਬੁਲਾਉਣੀ ਹੈ। ਕਈ ਵਾਰ ਸਾਨੂੰ ਕਹਿਣਾ ਪੈਂਦਾ ਕਿ ਸੰਗਤ ਜੀ ਆਵਾਜ਼ ਨਹੀਂ ਆਈ, ਦੁਬਾਰਾ ਫਿਰ ਫਤਿਹ ਬੁਲਾਓ। ਕਿਰਪਾ ਕਰਿਓ ਇੱਕੋ ਵਾਰ ਕਹਿਣ ਉੱਤੇ ਸਾਰੀ ਸੰਗਤ ਗੱਜ ਬੱਜ ਕੇ ਫਤਿਹ ਬੁਲਾਓ। ਪਿਆਰ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਜਿਨ੍ਹਾਂ ਨੇ ਮਨੁੱਖਾ ਜਨਮ ਦੇ ਕੇ ਆਪਣੇ ਦਰਬਾਰ ਦੇ ਢਾਡੀ ਹੋਣ ਦਾ ਮਾਣ ਬਖਸ਼ਿਆ। ਧੰਨਵਾਦੀ ਹਾਂ ਸਤਿਗੁਰੂ ਜੀ ਦੀ ਪਿਆਰੀ ਸੰਗਤ ਦਾ, ਜਿਨ੍ਹਾਂ ਨੇ ਦਾਸਰਿਆਂ ਨੂੰ ਛੋਟੀ ਉਮਰ ਤੋਂ ਲੈ ਕੇ ਹੁਣ ਤੱਕ ਅਥਾਹ ਸਾਰਾ ਮਾਣ ਦੇ ਕੇ ਨਵਾਜਿਆ। ਗੁਰੂ ਅਤੇ ਗੁਰੂ ਕੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੋਇਆ, ਸਤਿਕਾਰਯੋਗ ਪ੍ਰਬੰਧਕ ਸਾਹਿਬਾਨ, ਜਿਹੜੇ ਸਤਿਕਾਰਯੋਗ ਗੁਰੂ ਸਵਾਰੇ ਸੇਵਾਦਾਰਾਂ ਨੇ, ਪ੍ਰਬੰਧਕ ਸਾਹਿਬਾਨਾਂ ਨੇ, ਇਹ ਬਹੁਤ ਵਧੀਆ ਉਦਮ ਉਪਰਾਲਾ ਕਰਕੇ ਅੱਜ ਦੇ ਮਹਾਨ ਗੁਰਮਤਿ ਸਮਾਗਮ ਗੁਰੂ ਦਾਤਾ ਜੀ ਦੀ ਓਟ ਤੱਕਦਿਆਂ ਹੋਇਆਂ ਗੁਰੂ ਗੁਰੂ ਜਪਦਿਆਂ ਆਰੰਭਿਆ। ਉਹਨਾਂ ਸਤਿਕਾਰਯੋਗ ਸਾਰੇ ਪ੍ਰਬੰਧਕ ਸਾਹਿਬਾਨਾਂ ਦੀ ਚੜ੍ਹਦੀ ਕਲਾ ਵਾਸਤੇ ਮੈਂ ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਕਰਦਾ। ਉਹਨਾਂ ਪ੍ਰਬੰਧਕ ਸਾਹਿਬਾਨਾਂ ਦੀ ਭਾਵਨਾ ਮੁਰੇ ਮੈਂ ਸਿਰ ਝੁਕਾਉਂਦਾ। ਬਹੁਤ ਵਧੀਆ ਉਦਮ ਉਪਰਾਲਾ ਹੈ, ਗੁਰੂ ਦਾਤਾ ਕਿਰਪਾ ਕਰਨ ਜਿਹੜੀ ਭਾਵਨਾ ਨੂੰ ਮੁੱਖ ਰੱਖਦਿਆਂ ਅੱਜ ਦੇ ਮਹਾਨ ਗੁਰਮਤਿ ਸਮਾਗਮ ਕਰਵਾਇਆ ਜਾ ਰਿਹਾ, ਉਹ ਭਾਵਨਾ ਮੈਂ ਸਵਾਮੀ ਜੀ ਸਾਰੇ ਸੇਵਾਦਾਰਾਂ ਦੀਆਂ, ਸਾਰੀਆਂ ਸੰਗਤਾਂ ਦੀਆਂ, ਸਾਰੇ ਪ੍ਰਬੰਧਕਾਂ ਦੀਆਂ, ਹਜ਼ੂਰ ਪਾਤਸ਼ਾਹ ਜੀ ਕਿਰਪਾ ਕਰਕੇ ਉਹ ਸਾਰੀਆਂ ਭਾਵਨਾ ਮੈਂ ਗੁਰਮਤਿ ਮੁਤਾਬਕ ਪੂਰੀਆਂ ਕਰਨ। ਗੁਰੂ ਚਰਨਾਂ ਵਿੱਚ ਮੈਂ ਆਪ ਸਾਰਿਆਂ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਦਾ। ਮੇਰੇ ਤੋਂ ਪਹਿਲਾਂ ਬੱਚਿਆਂ ਨੇ ਬਹੁਤ ਵਧੀਆ ਢੰਗ ਦੇ ਨਾਲ ਆਪ ਜੀ ਨੂੰ ਗੁਰੂ ਦਾਤਾ ਜੀ ਦਾ ਲੜ ਘੁੱਟ ਕੇ ਫੜਨ ਵਾਸਤੇ ਬੇਨਤੀਆਂ ਕੀਤੀਆਂ। ਮੈਂ ਉਹਨਾਂ ਬੱਚਿਆਂ ਦੀ ਚੜ੍ਹਦੀ ਕਲਾ ਵਾਸਤੇ ਵੀ ਗੁਰੂ ਚਰਨਾਂ 'ਚ ਅਰਦਾਸ ਕਰਦਾ ਹਾਂ। ਬੜਾ ਜਿਹੜਾ ਵਕਤ ਹੈ ਉਹ ਬੜਾ ਕੀਮਤੀ ਹੈ, ਮੈਂ ਇੱਕ ਇੱਕ ਪਲ ਸੰਭਾਲਦਾ ਹੋਇਆ ਜੋ ਮੈਨੂੰ ਹੁਕਮ ਹੋਇਆ ਉਹਦੇ ਤਹਿਤ ਮੈਂ ਢਾਡੀ ਪ੍ਰਕਰਨ ਦੀ ਦਾਸਤਾਨ ਆਪ ਸੰਗਤ ਦੇ ਸਾਹਮਣੇ ਰੱਖਣ ਲੱਗਾ। ਇੱਕ ਬੇਨਤੀ ਪ੍ਰਵਾਨ ਕਰਿਓ, ਇਕਾਗਰਤਾ ਦੀ ਦਾਤ ਬਖਸ਼ਿਸ਼ ਕਰਿਓ, ਗੁਰੂ ਮਿਹਰ ਕਰੇ, ਮੈਂ ਤੁਹਾਡੀ ਸੇਵਾ ਦੇ ਵਿੱਚ ਕੁਝ ਨਵਾਂਪਣ ਕਹਿਣ ਦਾ ਯਤਨ ਕਰਾਂਗਾ। ਜਿਹੜੀ ਢਾਡੀ ਕਲਾ ਹੈ ਇਹ ਸੂਰਮਿਆਂ ਦੀਆਂ ਗਾਥਾਵਾਂ ਜ਼ਿਆਦਾ ਗਾਇਨ ਕਰਦੀ ਹੈ। ਉਹਨਾਂ ਸੂਰਮਿਆਂ ਦੇ ਵਿੱਚੋਂ ਇੱਕ ਸੂਰਮੇ ਦੀ ਗੱਲ ਮੈਂ ਆਪ ਜੀ ਦੇ ਸਾਹਮਣੇ ਕਹਿਣ ਲੱਗਾ। ਦਸਮ ਪਾਤਸ਼ਾਹ ਸਾਹਿਬ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਜਾਂ ਵਾਲੇ, ਬਾਗਾਂ ਵਾਲੇ, ਤਾਜਾਂ ਵਾਲੇ, ਸਾਜਾਂ ਵਾਲੇ, ਰਾਗਾਂ ਵਾਲੇ, ਮਿੱਠੀਆਂ ਆਵਾਜ਼ਾਂ ਵਾਲੇ ਸ਼ਹਿਨਸ਼ਾਹ ਜਦੋਂ ਸਾਬੋ ਕੀ ਤਲਵੰਡੀ ਦੀ ਧਰਤੀ 'ਤੇ ਆਏ ਤੇ ਉਹਨਾਂ ਦੇ ਪਰਿਵਾਰ ਨੇ ਸਤਿਕਾਰਯੋਗ ਮਾਤਾ ਸੁੰਦਰ ਕੌਰ ਜੀ ਨੇ ਪੁੱਛਿਆ। ਬਾਪੂ ਸੀਤਲ ਜੀ ਲਿਖਦੇ ਆ, ਕਹਿੰਦੇ ਵੇਖ ਕੇ ਚਾਰ ਛਪੇਰੇ ਭਰੇ ਦਰਬਾਰ ਨੂੰ, ਮਾਤਾ ਜੀ ਪੁੱਛਣ ਲੱਗੇ ਸੱਚੀ ਸਰਕਾਰ ਨੂੰ ਕਿੱਥੇ ਛੱਡ ਆਏ ਸਵਾਮੀ ਮੇਰੇ ਪਰਿਵਾਰ ਨੂੰ,
ਭਾਲ ਦੇ ਲਾਲਾਂ ਨੂੰ ਇਹ ਨੈਣ ਦੋ ਹਾਰੇ ਜੀ ਆਉਂਦੇ ਨਹੀਂ ਨਜ਼ਰੀ ਕਿਧਰੇ ਮੇਰੇ ਦੁਲਾਰੇ ਜੀ ਮੇਰੇ ਚਾਰ ਸਾਹਿਬਜ਼ਾਦਿਆਂ ਦੇ ਵਿੱਚੋਂ ਇੱਕ ਵੀ ਨਜ਼ਰ ਨਹੀਂ ਆਉਂਦਾ ਸਰਸਾ ਦੇ ਕੰਢੇ ਤੇ ਵਿਛੜਨ ਮੌਕੇ ਆਪਣੀ ਅਮਾਨਤ ਚਾਰ ਬੱਚੇ ਸੌਂਪੇ ਸਨ ਉਹਨਾਂ ਚਾਰਾਂ ਵਿੱਚੋਂ ਕੋਈ ਨਜ਼ਰ ਨਹੀਂ ਆਉਂਦਾ ਕਿੱਥੇ ਗਏ ਨੇ ਖੇਡਣ ਗਏ ਨੇ ਲੰਗਰ ਛਕਣ ਗਏ ਨੇ ਕਿਤੇ ਉਹ ਘੁੰਮਣ ਫਿਰਨ ਗਏ ਨੇ ਤੇ ਦਸਮ ਪਾਤਸ਼ਾਹ ਕਹਿਣ ਲੱਗੇ ਨੇ ਕਹਿੰਦੇ ਸੁੰਦਰੀ ਜੀ ਰੱਬ ਦੇ ਨਾਲ ਇੱਕ ਸੌਦਾ ਕੀਤਾ ਰੱਬ ਨੂੰ ਚਾਰ ਦੇ ਕੇ ਰੱਬ ਦੇ ਕੋਲੋਂ ਹਜ਼ਾਰਾਂ ਹੀ ਲੈ ਲਿਆ ਬੜਾ ਲਾਹੇ ਬੰਦਾ ਸੌਦਾ ਰਿਹਾ ਘਾਟਾ ਕੋਈ ਨਹੀਂ ਜੇ ਪਿਆ ਇਨ ਪੁੱਤਰਨ ਕੇ ਸੀਸ ਪੈ ਵਾਰ ਦੀਏ ਸੁੱਤ ਚਾਰ ਵੇਖੋ ਗੁਰਦੇਵ ਪਾਤਸ਼ਾਹ ਜੀ ਦਾ ਕਿੰਨਾ ਵਿਸ਼ਾਲ ਜਿਗਰਾ ਹੈ ਉਹ ਸਾਨੂੰ ਤੁਹਾਨੂੰ ਆਪਣੇ ਧੀਆਂ ਤੇ ਪੁੱਤ ਕਹਿ ਕੇ ਨਿਵਾਜਦੇ ਹੈ ਉਹ ਸਾਡੇ ਤੁਹਾਡੇ ਵੱਲ ਇਸ਼ਾਰਾ ਕਰਕੇ ਕਹਿੰਦੇ ਇਨ ਪੁੱਤਰਨ ਕੈ ਆਪਾਂ ਨੂੰ ਧੀਆਂ ਤੇ ਪੁੱਤ ਕਿਹਾ ਇਨ ਪੁੱਤਰਨ ਕੇ ਸੀਸ ਪੈ ਵਾਰ ਦੀਏ ਸੁੱਤ ਚਾਰ ਚਾਰ ਮੂਹੇ ਤੋਂ ਕਿਹਾ ਭਇਆ ਜੀਵਤ ਕਈ ਹਜ਼ਾਰ ਮੈਂ ਸੰਗਤ ਵਿੱਚ ਇੱਕ ਗੱਲ ਜ਼ਰੂਰ ਦੱਸਣੀ ਚਾਹਾਂਗਾ ਇਹ ਜਿਹੜੀਆਂ ਲਾਈਨਾਂ ਨੇ ਨਾ ਕਈ ਸਰੋਤੇ ਸਮਝ ਜਾਂਦੇ ਵੀ ਖਬਰੇ ਦਸਮ ਗ੍ਰੰਥ ਵਿੱਚ ਲਿਖੀਆਂ ਹੋਈਆਂ ਨੇ ਇਹ ਲਾਈਨਾਂ ਦਸਮ ਗ੍ਰੰਥ ਦੀਆਂ ਨਹੀਂ ਹੈ ਇਹ ਲਾਈਨਾਂ ਸੂਰਜ ਪ੍ਰਕਾਸ਼ ਦੀਆਂ ਨੇ ਇਹਨਾਂ ਲਾਈਨਾਂ ਦੇ ਲਿਖਾਰੀ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਨਹੀਂ ਹੈ ਹਾਂ ਵਿਚਲੀ ਗੱਲਬਾਤ ਜਿਹੜੀ ਹੈ ਉਹ ਕਲਗੀਧਰਦਾਤਾ ਜੀ ਦੀ ਹੈ ਕਵੀ ਸੰਤੋਖ ਸਿੰਘ ਜੀ ਇਹ ਕਵੀ ਇਹਨਾਂ ਕਵੀਆਂ ਦੀ ਜਿਹੜੀ ਮਹਾਨ ਰਚਨਾ ਹੈ ਉਹਨਾਂ ਸਾਰਿਆਂ ਨੇ ਆਖਿਆ ਕਿ ਗੁਰੂ ਸਾਹਿਬ ਨੇ ਆਪਾਂ ਨੂੰ ਧੀਆਂ ਤੇ ਪੁੱਤ ਕਿਹਾ ਤੇ ਨਾਲ ਇਹ ਵੀ ਕਿਹਾ ਕਿ ਜੀਵਤ ਕਈ ਹਜ਼ਾਰ ਬਸ ਇੱਥੋਂ ਹੀ ਮੈਂ ਪ੍ਰਕਰਨ ਆਰੰਭ ਕਰਨ ਲੱਗਾ ਜਿਹੜੇ ਜੀਵਤ ਕਈ ਹਜ਼ਾਰ ਹੈ ਅੱਜ ਹਰ ਇਨਸਾਨ ਜਿਹਨੂੰ ਪੁੱਛੋ ਕਿ ਉਹਨਾਂ ਹਜ਼ਾਰਾਂ ਵਿੱਚ ਕੌਣ ਕੌਣ ਆਉਂਦੇ ਆ ਬੰਦਾ ਬਾਕੀਆਂ ਦੀ ਗੱਲਬਾਤ ਕਰਦਾ ਸਭ ਤੋਂ ਪਹਿਲਾਂ ਕਹਿੰਦਾ ਉਹਨਾਂ ਹਜ਼ਾਰਾਂ ਵਿੱਚ ਮੈਂ ਵੀ ਆਉਣਾ ਉਹਨਾਂ ਹਜ਼ਾਰਾਂ ਵਿੱਚ ਆਪਾਂ ਸਾਰੇ ਹੀ ਕਹਿੰਦੇ ਹਾਂ ਕਿ ਆਪਣੀ ਗਿਣਤੀ ਹਜ਼ਾਰਾਂ ਦੇ ਵਿੱਚ ਆਉਂਦੀ ਹੈ ਪਰ ਜੇ ਆਪਾਂ ਇਉਂ ਸਾਰਿਆਂ ਨੂੰ ਮੰਨ ਲਈਏ ਕਿ ਸਾਰੇ ਹਜ਼ਾਰਾਂ ਦੇ ਵਿੱਚ ਹੈ ਫਿਰ ਇਹਦਾ ਮਤਲਬ ਹਜ਼ਾਰਾਂ ਨਹੀਂ ਫਿਰ ਤੇ ਅਰਬਾਂ ਬਣ ਗਏ ਸਿੱਖਾਂ ਦੀ ਗਿਣਤੀ ਤੇ ਅਰਬਾਂ ਵਿੱਚ ਹੈ ਕਰੋੜਾਂ ਵਿੱਚ ਹੈ ਤੇ ਫਿਰ ਇਹ ਜੀਵਤ ਕਈ ਹਜ਼ਾਰ ਕੌਣ ਹੈ ਜੀਵਤ ਕਈ ਹਜ਼ਾਰ ਆਪਾਂ ਉਹਨਾਂ ਚਾਰਾਂ ਵਿੱਚ ਤੇ ਨਹੀਂ ਹੋ ਸਕਦੇ ਪਰ ਉਹਨਾਂ ਹਜ਼ਾਰਾਂ ਵਿੱਚ ਜ਼ਰੂਰ ਹੋ ਸਕਦੇ ਹਾਂ ਚਾਰਾਂ ਅਤੇ ਹਜ਼ਾਰਾਂ ਦੀ ਸੋਚ ਦਾ ਪੈਮਾਨਾ ਜੇ ਤੇ ਇੱਕ ਬਣ ਗਿਆ ਫਿਰ ਤੇ ਆਪਾਂ ਹਜ਼ਾਰਾਂ ਦੇ ਵਿੱਚ ਆ ਜੇ ਤੇ ਆਪਣੀ ਸੋਚ ਚਾਰਾਂ ਵਰਗੀ ਬਣ ਗਈ ਫਿਰ ਤੇ ਆਪਾਂ ਹਜ਼ਾਰਾਂ ਦੇ ਵਿੱਚ ਆ ਜੇ ਆਪਣੀ ਸੋਚ ਚਾਰਾਂ ਦੇ ਨਾਲ ਤਕਰਾਰ ਖਾਂਦੀ ਆ ਫਿਰ ਖਿਮਾ ਕਰਿਓ ਆਪਾਂ ਹਜ਼ਾਰਾਂ ਵਿੱਚ ਨਹੀਂ ਹੈ ਚਾਰਾਂ ਨੇ ਕੋਈ ਨਸ਼ਾ ਨਹੀਂ ਕੀਤਾ ਤੇ ਹਜ਼ਾਰਾਂ ਨੂੰ ਕੋਈ ਅਧਿਕਾਰ ਹੈ ਕਿ ਨਸ਼ੇ ਕਰਨ ਹਜ਼ਾਰਾਂ ਨੂੰ ਕੀ ਅਧਿਕਾਰ ਹੈ ਚਾਰਾਂ ਨੇ ਕਿਸੇ ਕਬਰ ਨੂੰ ਨਹੀਂ ਪੂਜਿਆ ਕਿਸੇ ਮੜੀ ਨੂੰ ਨਹੀਂ ਪੂਜਿਆ ਕਿਸੇ ਲੀਡਰ ਦੀਆਂ ਚੱਪਲਾਂ ਨਹੀਂ ਝਾੜੀਆਂ ਉਹਨਾਂ ਨੇ ਕਿਸੇ ਸੰਤ ਬਾਬੇ ਦੇ ਪੈਰ ਨਹੀਂ ਘੁੱਟੇ ਉਹ ਇੱਕ ਅਕਾਲ ਪੁਰਖ ਵਾਹਿਗੁਰੂ ਤੇ ਭਰੋਸਾ ਰੱਖਦੇ ਹੈ ਬਸ ਜਿਹੜਾ ਇਸ ਭਾਵਨਾ ਦੇ ਨਾਲ ਆਪਣੇ ਮਨ ਨੂੰ ਜੋੜ ਲੈਂਦਾ ਹੈ ਉਹ ਉਹਨਾਂ ਹਜ਼ਾਰਾਂ ਦੇ ਵਿੱਚ ਆ ਜਾਂਦਾ ਹੈ ਜੇ ਚਾਰਾਂ ਨੇ ਕੋਈ ਨਸ਼ਾ ਨਹੀਂ ਕੀਤਾ ਤੇ ਹਜ਼ਾਰਾਂ ਨੂੰ ਵੀ ਕੋਈ ਅਧਿਕਾਰ ਨਹੀਂ ਜੇ ਚਾਰਾਂ ਨੇ ਜਾਤਾਂ ਪਾਤਾਂ ਨਹੀਂ ਮੰਨੀਆਂ ਫਿਰ ਹਜ਼ਾਰਾਂ ਨੂੰ ਵੀ ਕੋਈ ਆਗਿਆ ਨਹੀਂ ਹੈ ਅੱਜ ਅੰਮ੍ਰਿਤ ਛਕਣ ਤੋਂ ਬਾਅਦ ਵਿੱਚ ਵੀ ਉਹ ਜੱਟ ਸਿੰਘ ਆ ਉਹ ਮਜ਼੍ਹਬੀ ਸਿੰਘ ਆ ਉਹ ਘੁਮਾਰ ਸਿੰਘ ਆ ਉਹ ਚਮਾਰ ਸਿੰਘ ਆ ਤੇ ਫਿਰ ਉਹ ਲੋਕ ਹਜ਼ਾਰਾਂ ਵਿੱਚ ਨਹੀਂ ਆ ਸਕਦੇ ਜਿਹੜੇ ਆਪਣੇ ਨਾਮ ਵਾਲੇ ਪੂਛਾਂ ਦੀਆਂ ਲਾਈ ਬੈਠੇ ਆ ਉਹਨਾਂ ਚਾਰਾਂ ਵਿੱਚ ਜੇ ਆਪਾਂ ਨਹੀਂ ਕੋਈ ਆ ਸਕਦੇ ਤਾਂ ਖਿਮਾ ਕਰਿਓ ਆਪਾਂ ਹਜ਼ਾਰਾਂ ਵਿੱਚ ਆਈ ਸਕਦੇ ਨਾ ਆਓ ਆਪਾਂ ਆਪਣੀ ਸੋਚ ਚਾਰਾਂ ਵਰਗੀ ਬਣਾਈਏ ਤਾਂ ਕਿ ਆਪਣਾ ਨਾਮ ਹਜ਼ਾਰਾਂ ਵਿੱਚ ਆ ਜਾਏ ਚਾਰਾਂ ਅਤੇ ਹਜ਼ਾਰਾਂ ਦੀ ਸੋਚ ਦਾ ਪੈਮਾਨਾ ਇੱਕ ਬਣ ਜਾਏ ਮੇਰਾ ਬੋਲਣ ਦਾ ਇਹੋ ਮਜ਼ਮੂਨ ਹੈ ਮੈਂ ਉਹ ਹਜ਼ਾਰਾਂ ਦੇ ਵਿੱਚੋਂ ਇੱਕ ਦੀ ਗਾਥਾ ਉਹਨਾਂ ਹਜ਼ਾਰਾਂ ਵਿੱਚੋਂ ਇੱਕ ਦੀ ਕਹਾਣੀ ਆਪ ਸੰਗਤ ਦੇ ਸਾਹਮਣੇ ਰੱਖਣ ਲੱਗਾ ਮਾਝੇ ਦੀ ਧਰਤੀ ਦੇ ਉੱਤੇ ਇੱਕ ਬਹੁਤ ਭਜਨੀਕ ਮਹਾਂਪੁਰਸ਼ ਹੈ ਸਕੂਲ ਦੇ ਵਿੱਚ ਟੀਚਰ ਹੈ ਉਹਦਾ ਨਾਮ ਹੈ ਮਾਸਟਰ ਕਰਤਾਰ ਸਿੰਘ ਮਾਸਟਰ ਕਰਤਾਰ ਸਿੰਘ ਬੜਾ ਤਕੜਾ ਨਿਤਨੇਮੀ ਆ ਗੁਰੂ ਘਰ ਦੇ ਨਾਲ ਉਹਨਾਂ ਦਾ ਸਾਰਾ ਪਰਿਵਾਰ ਜੁੜਿਆ ਮਾਸਟਰ ਕਰਤਾਰ ਸਿੰਘ ਜੀ ਦੇ ਘਰੋਂ ਸਤਿਕਾਰਯੋਗ ਬੀਬੀ ਮੁਖਤਿਆਰ ਕੌਰ ਉਹ ਵੀ ਨਿਤਨੇਮੀ ਹੈ ਮਾਤਾ ਮੁਖਤਿਆਰ ਕੌਰ ਦੀ ਗੋਦ ਵਿੱਚ 1952 ਈਸਵੀ ਦੇ ਨਵੰਬਰ ਮਹੀਨੇ ਦੀ 2 ਤਰੀਕ ਨੂੰ 2 ਤਰੀਕ 11ਵਾਂ ਮਹੀਨਾ 1952 ਈਸਵੀ ਨੂੰ ਇੱਕ ਪੁੱਤਰ ਪੈਦਾ ਹੋਇਆ ਇਹ ਪੁੱਤਰ ਦੇ ਨਾਮਕਰਨ ਵਾਸਤੇ ਸਾਰੇ ਪਰਿਵਾਰ ਨੇ ਕੜਾ ਪ੍ਰਸ਼ਾਦ ਦਾ ਗੱਫਾ ਤਿਆਰ ਕੀਤਾ ਗੁਰਦੁਆਰਾ ਸਾਹਿਬ ਗਏ ਨਾਮਕਰਨ ਦੀ ਅਰਦਾਸ ਕੀਤੀ ਕਿ ਅਸੀਂ ਆਪਣੇ ਬੱਚੇ ਦਾ ਨਾਮ ਰੱਖਣਾ ਹੈ ਤੇ ਹੁਕਮਨਾਮਾ ਆਇਆ ਸੂਹੀ ਰਾਗ ਦੇ ਅੰਦਰ ਗੁਰੂ ਦਾਤਾ ਜੀ ਦਾ ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ ਬੋਲ ਨਾ ਜਾਣੇ ਮਾਇਆ ਮਦ ਮਾਤਾ ਮਰਨਾ ਚੀਤਨਾ ਆਵੈ ਇਹ ਜਿਸ ਕੇ ਸਿਰ ਉੱਪਰ ਤੂੰ ਸੁਆਮੀ ਪਹਿਲਾ ਅੱਖਰ ਜੱਸਾ ਜੀਜਾ ਆਇਆ ਹੈ ਤੇ ਜੀਜੇ ਅੱਖਰ ਤੋਂ ਇਸ ਬੱਚੇ ਦਾ ਨਾਮ ਜਸਵੰਤ ਸਿੰਘ ਰੱਖ ਦਿੱਤਾ ਹੈ ਤੇ ਹੁਕਮਨਾਮੇ ਦੇ ਜਿਹੜੇ ਬਚਨ ਗੁਰੂ ਦਾਤਾ ਜੀ ਨੇ ਇਹਨੂੰ ਇਹਦੇ ਬਚਪਨੇ ਦੇ ਮੌਕੇ ਬਖਸ਼ੇ ਉਹ ਬਚਨ ਸੱਚਮੁੱਚ ਇਹਦੀ ਜ਼ਿੰਦਗੀ ਦੇ ਅੰਦਰ ਪੂਰਨ ਤੌਰ ਤੇ ਢੁੱਕ ਗਿਆ ਕਿ ਮਰਨਾ ਚੀਤ ਨਾ ਆਵੇ
ਉਹ ਆਪਣੀ ਜ਼ਿੰਦਗੀ ਦੇ ਅੰਦਰ ਮੌਤ ਦਾ ਭੈ ਕਿਵੇਂ ਉਤਾਰ ਜਾਂਦਾ। ਜਸਵੰਤ ਸਿੰਘ ਉਹ ਮੌਤ ਦੀਆਂ ਅੱਖਾਂ ਕੱਖਾਂ ਪਾ ਕੇ ਕਿਵੇਂ ਝਾਕਣਾ ਸ਼ੁਰੂ ਕਰਦਾ ਹੈ, ਕਿਵੇਂ ਉਹ ਹਜ਼ਾਰਾਂ ਦੇ ਵਿੱਚ ਆਪਣਾ ਨਾਮ ਲਖਵਾਉਂਦਾ ਹੈ, ਉਹ ਚਾਰਾਂ ਵਰਗਾ ਕਦੋਂ ਬਣ ਗਿਆ, ਉਹਦੀ ਸੋਚ ਚਾਰਾਂ ਦੇ ਨਾਲ ਕਿਵੇਂ ਮੇਲ ਖਾ ਗਈ, ਉਹ ਚਾਰਾਂ ਦੇ ਨਾਲ ਆਪਣੀ ਸੋਚ ਰਲਾ ਕੇ ਗੁਰੂ ਗੋਬਿੰਦ ਸਿੰਘ ਦਾ ਨਾਦੀ ਪੁੱਤ ਤੇ ਮਾਤਾ ਸਾਹਿਬ ਕੌਰ ਦਾ ਜਾਇਆ ਕਿਵੇਂ ਬਣ ਗਿਆ, ਇਹ ਗੱਲ ਮੈਂ ਢਾਡੀ ਜਥੇ ਦੀ ਜ਼ਬਾਨ ਨੂੰ ਕਹਾਉਣ ਲੱਗਾ। ਇਹ ਜਿਹੜਾ ਜਸਵੰਤ ਸਿੰਘ ਹੈ, ਮਾਸਟਰ ਕਰਤਾਰ ਸਿੰਘ ਅਤੇ ਮਾਤਾ ਮੁਖਤਿਆਰ ਕੌਰ ਦੀ ਗੋਦੀ ਦਾ ਸ਼ਿੰਗਾਰ, ਵਾਹਿਗੁਰੂ ਦੀ ਬੜੀ ਅਪਾਰ ਕਿਰਪਾ, ਬੜਾ ਵੱਡਾ ਪਰਿਵਾਰ ਹੈ। ਇਹਦੇ ਤਿੰਨ ਭਰਾ ਹੋਰ ਹੈ ਤੇ ਪੰਜ ਭੈਣਾਂ ਨੇ, ਪੰਜ ਭੈਣਾਂ ਤੇ ਚਾਰ ਭਰਾ, ਇਹ ਨੌ ਬੱਚੇ ਨੇ ਮਾਸਟਰ ਜੀ ਹੋਣਾ ਦੇ। ਉਹਨਾਂ ਨੌਵਾਂ ਦੇ ਵਿੱਚੋਂ ਅੱਠਾਂ ਦਾ ਨਾਮ ਕਿਸੇ ਨੂੰ ਨਹੀਂ ਆਉਂਦਾ, ਪਰ ਜੇ ਕਿਸੇ ਨੂੰ ਪੁੱਛੀਏ ਜਸਵੰਤ ਸਿੰਘ ਖਾਲੜੇ ਦਾ ਨਾਂ ਸੁਣਿਆ, ਮੇਰਾ ਖਿਆਲ ਬੱਚਾ ਬੱਚਾ ਸਿਰ ਹਿਲਾ ਦੇਗਾ ਕਿ ਹਾਂ, ਉਹ ਮਨੁੱਖੀ ਅਧਿਕਾਰਾਂ ਵਾਲਾ ਭਾਈ ਜਸਵੰਤ ਸਿੰਘ ਖਾਲੜਾ, ਉਹ ਭਾਈ ਜਸਵੰਤ ਸਿੰਘ ਖਾਲੜਾ ਬੱਚੇ ਬੱਚੇ ਦੀ ਜ਼ਬਾਨ ਉੱਤੇ ਉਹਦੇ ਨਾਮ ਦਾ ਕਿਵੇਂ ਜਾਪ ਚੱਲ ਪਿਆ, ਕਿਉਂਕਿ ਉਹ ਗੁਰੂ ਦਾ ਪੁੱਤ ਬਣ ਗਿਆ। ਉਹ ਦਸਮ ਪਾਤਸ਼ਾਹ ਦੇ ਨਾਦੀ ਪੁੱਤ ਤੇ ਮਾਤਾ ਸਾਹਿਬ ਕੌਰ ਦੇ ਜਾਇਆਂ ਦੇ ਵਿੱਚੋਂ ਹਜ਼ਾਰਾਂ ਦੇ ਵਿੱਚੋਂ ਇੱਕ ਬਣ ਗਿਆ। ਉਹਨੇ ਤਲਵਾਰ ਨਹੀਂ ਚੁੱਕੀ, ਉਹਨੇ ਕਿਰਪਾਨ ਨਹੀਂ ਚੁੱਕੀ, ਉਹਨੇ ਬੰਦੂਕ ਨਹੀਂ ਚੁੱਕੀ, ਉਹਨੇ AK-47 ਨਹੀਂ ਚੁੱਕੀ, ਪਰ ਉਹਦੀ ਕਲਮ ਜਿਹੜੀ ਸੀ ਨਾ, ਉਹਦੀ ਕਲਮ ਤੋਪ ਦੇ ਨਾਲੋਂ ਵੀ ਜ਼ਿਆਦਾ ਕਾਮਯਾਬ ਬਣ ਕੇ ਦੁਸ਼ਮਣਾਂ ਦੇ ਸਮੇਂ ਸੀਨਾ ਤਾੜ ਗਈ। ਉਸ ਬੰਦੇ ਦੀ ਕਲਮ ਕਿਵੇਂ ਤੋਪ ਦੇ ਨਾਲੋਂ ਵੱਧ ਕੇ ਕੰਮ ਕਰ ਗਈ, ਇਹ ਗੱਲ ਮੈਂ ਢਾਡੀ ਸਿੰਘਾਂ ਦੇ ਕੋਲੋਂ ਕਹਾਉਣ ਲੱਗਾ। ਭਾਈ ਜਸਵੰਤ ਸਿੰਘ ਖਾਲੜਾ ਕੌਣ ਹੈ, ਇਸ ਗੱਲ ਨੂੰ ਮਾੜਾ ਜਿਹਾ ਆਪਣੇ ਧਿਆਨ ਵਿੱਚ ਰੱਖਿਓ ਤੇ ਨਾਲ ਹੀ ਢਾਡੀ ਕਲਾ ਦੀ ਇੱਕ ਸੁੰਦਰ ਬੰਦਗੀ ਕਹਾਉਣੀ ਹੈ। ਪੰਜਾਬ ਦੀ ਧਰਤੀ ਰਿਸ਼ੀਆਂ ਮੁਨੀਆਂ ਦੀ ਧਰਤੀ ਹੈ, ਪੰਜਾਬ ਦੀ ਧਰਤੀ ਸੰਤਾਂ ਮਹਾਂਪੁਰਸ਼ਾਂ ਦੀ ਧਰਤੀ ਆ, ਪੰਜਾਬ ਦੀ ਧਰਤੀ ਯੋਧਿਆਂ ਸੂਰ ਵੀਰਾਂ ਦੀ ਧਰਤੀ ਹੈ, ਪੰਜਾਬ ਦੀ ਧਰਤੀ ਬਲੀ ਬਹਾਦਰ ਕੌਮੀ ਪ੍ਰਵਾਨਿਆਂ ਦੀ ਧਰਤੀ ਹੈ। ਪੰਜਾਬ ਦੀ ਧਰਤੀ ਨੂੰ ਮਾਣ ਹੈ ਕਿ ਜਦੋਂ ਵੀ ਦੇਸ਼ ਰੋਇਆ ਤਾਂ ਰੋਂਦੇ ਦੇਸ਼ ਦੇ ਹੰਝੂ ਇਹਨਾਂ ਪੰਜਾਬੀਆਂ ਨੇ ਪੂੰਝੇ, ਜਦ ਵੀ ਦੇਸ਼ ਕਿਤੇ ਕਲਪਿਆ ਤਾਂ ਦੇਸ਼ ਨੂੰ ਥਾਪੜ ਕੇ ਬਰਾਇਆ ਤਾਂ ਇਹਨਾਂ ਪੰਜਾਬੀਆਂ ਨੇ ਬਰਾਇਆ, ਜਦ ਵੀ ਕਿਤੇ ਸਿਰਾਂ ਦੀ ਲੋੜ ਪੈ ਗਈ ਹਮ ਹੀ ਹੱਸ ਕੇ ਭਰੀ ਪੰਜਾਬੀਆਂ ਨੇ, ਜਦ ਵੀ ਜ਼ੁਲਮ ਦੀ ਨਦੀ ਵਿੱਚ ਕਾਗ ਆਈ ਛਾਲਾ ਮਾਰ ਕੇ ਤਰੀ ਪੰਜਾਬੀਆਂ ਨੇ, ਰਚਿਆ ਕਿਤੇ ਸਵੰਬਰ ਜਾਂ ਵਿਧ ਮਾਤਾ ਲਾੜੀ ਮੌਤ ਵੀ ਭਰੀ ਪੰਜਾਬੀਆਂ ਨੇ, ਚਾਰੇ ਪਾਸੇ ਕਿਧਰੋਂ ਆਈ ਗੋਲੀ ਤਾਂ ਸਿੱਧੀ ਹਿੱਕ ਤੇ ਜਰੀ ਪੰਜਾਬੀਆਂ ਨੇ। ਇਹ ਪੰਜਾਬੀਆਂ ਦਾ ਸਰਮੋਰ ਨਾਮ ਕਿਵੇਂ ਜਸਵੰਤ ਸਿੰਘ ਬਣ ਗਿਆ। ਖਾਲੜੇ ਦਾ ਰਹਿਣ ਵਾਲਾ ਸਰਦਾਰ ਜਸਵੰਤ ਸਿੰਘ ਇਹਨੇ ਆਪਣੇ ਦੋ ਸਾਥੀਆਂ ਦੀ ਭਾਲ ਅੰਦਰ ਤੁਰ ਕੇ ਇਦਾਂ ਦਾ ਸਫ਼ਰ ਸ਼ੁਰੂ ਕੀਤਾ ਹੈ ਕਿ ਦੋਨੋਂ ਲੱਭਦਾ ਲੱਭਦਾ ਇਹ 50,000 ਸਿੱਖਾਂ ਦੇ ਨਾਮ ਆਪਣੀ ਲਿਸਟ ਦੇ ਵਿੱਚ ਭਰ ਲੈਂਦਾ ਹੈ। ਸਰਕਾਰ ਨੂੰ ਕੰਬਣੀ ਛਿੜ ਪੈਂਦੀ ਹੈ, ਸਮੇਂ ਦਾ ਮੁੱਖ ਮੰਤਰੀ ਅਤੇ ਉਹਦਾ ਕਪਤਾਨ ਜਿਹੜਾ ਪੁਲਿਸ ਦਾ ਮੁਖੀ ਆ, ਉਹ ਭਾਈ ਜਸਵੰਤ ਸਿੰਘ ਖਾਲੜੇ ਦਾ ਨਾਮ ਸੁਣ ਕੇ ਕਿਵੇਂ ਕੰਬਣ ਲੱਗ ਜਾਂਦੇ ਸਨ। ਉਸ ਟਾਈਮ ਪੰਜਾਬ ਦਾ ਮੁੱਖ ਮੰਤਰੀ ਜਿਹਦਾ ਨਾਮ ਹੈ ਬੇਅੰਤ ਸਿੰਘ ਤੇ ਪੰਜਾਬ ਪੁਲਿਸ ਦਾ ਮੁਖੀ ਉਹਦਾ ਨਾਮ ਹੈ KPS ਗਿੱਲ, ਇਹ ਦੋ ਜਾਣੇ ਜੇ ਪੂਰੇ ਪੰਜਾਬ ਵਿੱਚ ਕਿਸੇ ਨਾਮ ਤੋਂ ਡਰਦੇ ਸਨ ਤਾਂ ਇੱਕੋ ਹੀ ਨਾਮ ਸੀ ਜਿਹਦਾ ਨਾਮ ਸੀ ਭਾਈ ਜਸਵੰਤ ਸਿੰਘ ਖਾਲੜਾ। ਭਾਈ ਜਸਵੰਤ ਸਿੰਘ ਖਾਲੜੇ ਦੇ ਨਾਮ ਤੋਂ ਇਹ ਦੋ ਜਣਿਆਂ ਦੀਆਂ ਲੱਤਾਂ ਕੰਬਦੀਆਂ ਸਨ, ਵਰਨਾ ਇਹ ਬਦਲੇ ਬੰਦੇ ਨੂੰ ਬੰਦਾ ਨਹੀਂ ਸੀ ਸਮਝਦੇ। ਇਹਨਾਂ ਲੋਕਾਂ ਨੇ ਆਪਣੇ ਜ਼ੁਲਮ ਦਾ ਨੰਗਾ ਨਾਚ ਜਿਵੇਂ ਨੱਚਿਆ ਨਾ, ਪੰਜਾਬ ਦੀ ਧਰਤੀ ਦੇ ਉੱਤੇ ਕਹਿੰਦਿਆਂ ਬਰਾਗ ਆਉਂਦਾ, ਤੁਸੀਂ ਸਾਰੇ ਪਿਆਰ ਵਾਲੇ ਬੈਠੇ ਹੋ, ਪੜੀਆਂ ਲਿਖੀਆਂ ਬੀਬੀਆਂ ਭੈਣਾਂ ਬੈਠੀਆਂ, ਪੰਜਾਬ ਦੀ ਧਰਤੀ ਤੇ 1.5 ਲੱਖ ਸੇਵਾ ਬਲਿਆ ਲਾਵਾਰਸ ਲਾਸ਼ਾਂ ਦਾ, ਲਾਵਾਰਸ ਲਾਸ਼ਾਂ ਦਾ ਪੰਜਾਬ ਦੀ ਧਰਤੀ ਦੇ ਉੱਤੇ 1.5 ਲੱਖ ਸੇਵਾ ਬਲਿਆ, ਤੇ ਇਹ ਸੇਵੇ ਬਲਣ ਦੇ ਉੱਤੇ ਜੇ ਰੋਕ ਲਵਾਈ ਤਾਂ ਉਸ ਮਰਦ ਨੇ ਲਵਾਈ ਜਿਹਦਾ ਨਾਮ ਹੈ ਭਾਈ ਜਸਵੰਤ ਸਿੰਘ ਖਾਲੜਾ। ਜੇ ਇਹ ਭੈੜਾ ਮਨਸੂਬਾ ਜਿਹੜਾ ਸਰਕਾਰ ਦਾ ਸੀ ਨਾ, ਸਰਕਾਰ ਨੂੰ ਹਕੂਮਤ ਨੂੰ ਕਟਹਿਰੇ ਵਿੱਚ ਖੜੀ ਕਰਵਾ ਦੇਣਾ, ਇਹ ਖਾਲੜਾ ਸਾਹਿਬ ਦੀਆਂ ਖੂਬੀਆਂ ਨੇ। ਕੌਣ ਸੀ ਭਾਈ ਜਸਵੰਤ ਸਿੰਘ ਖਾਲੜਾ? ਆ ਜਿਹੜਾ ਤੁਸੀਂ ਮੈਨੂੰ ਹੁਕਮ ਕੀਤਾ ਸੀ ਨਾ ਕਿ ਖਾਲੜਾ ਸਾਹਿਬ ਦੀ ਗਾਥਾ ਸੁਣਨੀ ਆ, ਮੈਂ ਤੁਹਾਨੂੰ ਖਾਲੜਾ ਸੁਣਾ ਰਿਹਾ, ਤੁਸੀਂ ਜਿਗਰਾ ਕਰਕੇ ਸੁਣਦੇ ਜਾਇਓ, ਮੈਂ ਬਾਤ ਪਾਈ ਜਾਊਂਗਾ, ਤੁਸੀਂ ਹੁੰਗਾਰਾ ਭਰਦੇ ਜਾਇਓ। ਗੁਰੂ ਸਾਡੀ ਤੁਹਾਡੀ ਗੁਰਮਤ ਦੀ ਸਾਂਝ ਇਹ ਸੱਚੇ ਪ੍ਰੀਤਮ ਜੀ ਇਸੇ ਤਰ੍ਹਾਂ ਬਣਾਈ ਰੱਖਣ। ਸੰਤ ਸਿਪਾਹੀਆਂ ਦਾ ਇਤਿਹਾਸ ਭਾਈ ਜਸਵੰਤ ਸਿੰਘ ਖਾਲੜਾ, ਮੈਂ ਆਪਣੇ ਦਿਲੋਂ ਬੋਲ ਕੇ ਇੱਕ ਭਾਵਨਾ ਦੇ ਭਰਿਆ ਸ਼ਬਦ ਕਹਿਣ ਲੱਗਾ ਕਿ ਬ੍ਰਹਮ ਗਿਆਨੀ ਜਸਵੰਤ ਸਿੰਘ ਖਾਲੜਾ, ਉਹਦੇ ਵਰਗਾ ਬ੍ਰਹਮ ਗਿਆਨੀ ਕੌਣ ਹੋ ਸਕਦਾ ਹੈ? ਇੱਕ ਸੰਤ ਹੈ ਭਾਈ ਜਸਵੰਤ ਸਿੰਘ ਖਾਲੜਾ, ਉਹ ਏਦਾਂ ਦਾ ਮਹਾਬਲੀ ਸੂਰਮਾ ਹੈ, ਸੂਰਬੀਰ ਬਚਨ ਕੇ ਬਲੀ, ਉਹਨਾਂ ਸੂਰਮਿਆਂ ਦੀ ਕਤਾਰ ਵਿੱਚ ਉਹਨੇ ਆਪਣਾ ਨਾਮ ਕਿਵੇਂ ਦਰਜ ਕਰਵਾਇਆ,
जेड़े शब्द उन्हें अपने मुखों कहे उन्हें बचना दी उन्हें बोली ब्या लई उन्हें बचना तो एक इंच पैर पिछा नहीं पुटिया अगाहा कुतरांग पिछा फेर ना मुड़ा नानक सिंह अवेहा बार बहुड़ना हो भी जनबड़ा इस रस्ते दा पंथी बन के खालड़ा दुनिया दी जबान उते कि मैं चर्चा दा विषय बनिया वो सारी तस्वीर आप रब वर्गी संगत दे सामने ज्ञानी स्वरूप सिंह कड़ियाणा दा ढाठी जत्था इहों पेश करदा है Boop!
ਕਪੂਰ ਦਾ ਹਰ ਦਮ ਰਹੇ ਤਿਆਰ ਕਹਿੰਦੇ ਗਨ ਨਹੀਂ ਚੁੱਕੀ ਖਾਲੜੇ ਵਾਹਿਗੁਰੂ ਜੀ ਮਿਹਰ ਕਰਨ ਸਾਰਿਆਂ ਨੂੰ ਗੁਰਬਾਣੀ ਦੀ ਮੁਹੱਬਤ ਨਿਤਨੇਮ ਦੀ ਦਾਤ ਗੁਰੂ ਗੁਰੂ ਜਪਣ ਦਾ ਬਲ ਸੱਚੇ ਪਾਤਸ਼ਾਹ ਜੀ ਅੰਮ੍ਰਿਤ ਵੇਲੇ ਦੀ ਦਾਤ ਦੇ ਨਾਲ ਸਾਰੀਆਂ ਸੰਗਤਾਂ ਨੂੰ ਆਪਣੇ ਦਰੋਂ ਘਰੋਂ ਨਵਾਜਣ ਇਹ ਗੁਰੂ ਚਰਨਾਂ ਚ ਅਰਦਾਸ ਕਰਦਾ ਹੋਇਆ ਆਪਣੇ ਪ੍ਰਕਰਨ ਨੂੰ ਹੋਰ ਅੱਗੇ ਵਧਾਉਣ ਲੱਗਾ ਭਾਈ ਜਸਵੰਤ ਸਿੰਘ ਖਾਲੜਾ ਉਹ ਤੋਂ ਸਰਕਾਰ ਕਿਉਂ ਡਰਦੀ ਹੈ ਉਹਦੇ ਕੋਲੋਂ ਸਮੇਂ ਦਾ ਮੁੱਖ ਮੰਤਰੀ ਕਿਉਂ ਡਰਦਾ ਹੈ ਉਹਦੇ ਨਾਮ ਦੇ ਉੱਤੋਂ ਪੰਜਾਬ ਦੇ ਪੁਲਿਸ ਦਾ ਮੁਖੀ ਕਿਉਂ ਡਰਦਾ ਹੈ ਭਾਈ ਜਸਵੰਤ ਸਿੰਘ ਖਾਲੜੇ ਨੇ ਐਸਾ ਕੀ ਮਹਾਨ ਕਾਰਨਾਮਾ ਕੀਤਾ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਇੱਕ ਬਚਨ ਹੈ ਜਿਨ ਨਾਨਕ ਸਤਿਗੁਰ ਪੂਜਿਆ ਜਿਨ੍ਹਾਂ ਨੇ ਸਤਿਗੁਰੂ ਮਹਾਰਾਜ ਜੀ ਦੇ ਸਿਧਾਂਤ ਨੂੰ ਅਪਣਾਇਆ ਨਾ ਜਿਨ੍ਹਾਂ ਨੇ ਗੁਰੂ ਮੇਰੇ ਬਿਸ਼ਨ ਦੀ ਪੂਜਾ ਕੀਤੀ ਤੇ ਉਹਨਾਂ ਨੂੰ ਪਤਾ ਕੀ ਮਿਲਦਾ ਹੈ ਜਿਨ ਨਾਨਕ ਸਤਿਗੁਰ ਪੂਜਿਆ ਤਿੰਨ ਹਰ ਪੂਜ ਕਰਾਵਾ ਉਹਨਾਂ ਦੀ ਪੂਜਾ ਪਰਮਾਤਮਾ ਆਪ ਕਰਵਾਉਂਦਾ ਹੈ ਉਹਨਾਂ ਦੀ ਸ਼ੋਭਾ ਦੁਨੀਆਂ ਦੇ ਉੱਤੇ ਵਾਹਿਗੁਰੂ ਜੀ ਆਪ ਜਸ ਵਧਾਉਂਦੇ ਹੈ ਉਹਨਾਂ ਦਾ ਉੱਚਾ ਮਰਤਬਾ ਹੁੰਦਾ ਉਹਨਾਂ ਦਾ ਪ੍ਰਤਾਪ ਹੁੰਦਾ ਹੈ ਭਾਈ ਜਸਵੰਤ ਸਿੰਘ ਖਾਲੜਾ ਜੋ ਕਿ ਆਪ ਸਰਕਾਰੀ ਅਫਸਰ ਹੈ ਇਹ ਸਹਿਕਾਰੀ ਬੈਂਕਾਂ ਦੇ ਵਿੱਚ ਡਾਇਰੈਕਟਰ ਲੱਗਿਆ ਹੋਇਆ ਹੈ ਉਹਦੇ ਨਾਲ ਨੌਕਰੀ ਕਰਨ ਵਾਲੇ ਦੋ ਗੁਰਮੁਖ ਪਿਆਰੇ ਹੋਰ ਬਾਣੀ ਪੜਨ ਵਾਲੇ ਇੱਕ ਅੰਮ੍ਰਿਤਸਰ ਦੇ ਲਾਗੇ ਸੁਲਤਾਨ ਪਿੰਡ ਨਗਰ ਹੈ ਅੰਮ੍ਰਿਤਸਰ ਦੇ ਵਿੱਚ ਹੀ ਆ ਗਿਆ ਅੱਜ ਕੱਲ੍ਹ ਉੱਥੋਂ ਦਾ ਸਰਦਾਰ ਪਿਆਰਾ ਸਿੰਘ ਅਤੇ ਦੂਸਰੇ ਦਾ ਨਾਂ ਹੈ ਭਾਈ ਅਮਰੀਕ ਸਿੰਘ ਮੱਤੇਵਾਲ ਸ਼ਹੀਦ ਭਾਈ ਸੀਤਲ ਸਿੰਘ ਮੱਤੇਵਾਲ ਦਾ ਛੋਟਾ ਭਰਾ ਹੈ ਇਹ ਦੋਨੋਂ ਜਾਣੇ ਘਰੋਂ ਗਾਇਬ ਹੋ ਗਏ ਪਰ ਇਹਨਾਂ ਦੀ ਕੋਈ ਪੁੱਛ ਪੜਤਾਲ ਨਹੀਂ ਅਖਬਾਰਾਂ ਦੇ ਵਿੱਚ ਵੀ ਕੱਢਿਆ ਗਿਆ ਕਿ ਘਰੋਂ ਲੱਭਦੇ ਨਹੀਂ ਆਖਿਰਕਾਰ ਪੁਲਿਸ ਦੇ ਚੱਕਰ ਲਾਉਣੇ ਸ਼ੁਰੂ ਕਰ ਦਿੱਤੇ ਭਾਈ ਜਸਵੰਤ ਸਿੰਘ ਨੂੰ ਭਰੋਸਾ ਹੋ ਗਿਆ ਕਿ ਇਹ ਦੋਨੋਂ ਗੁਰਮੁਖ ਪਿਆਰੇ ਸ਼ਾਇਦ ਦੁਨੀਆਂ ਦੇ ਉੱਤੋਂ ਚੱਲ ਵਸੇ ਜਾਂ ਤੇ ਐਕਸੀਡੈਂਟ ਹੋ ਗਿਆ ਜਾਂ ਸਰਕਾਰ ਬੇਈਮਾਨ ਹੋ ਗਈ ਉਹ ਬਾਣੀ ਪੜਨ ਵਾਲੇ ਦੋ ਸਿੱਖ ਪੰਥ ਦੇ ਕੋਲੋਂ ਖੋ ਲਏ ਗਏ ਭਾਈ ਜਸਵੰਤ ਸਿੰਘ ਖਾਲੜਾ ਉਹਨਾਂ ਦੋਨਾਂ ਜਣਿਆਂ ਦੀ ਭਾਲ ਦੇ ਅੰਦਰ ਥਾਂ ਥਾਂ ਸਾਰੇ ਮਾਝੇ ਦੀਆਂ ਪੁਲਿਸ ਚੌਂਕੀਆਂ ਮਾਝੇ ਦੇ ਸਾਰੇ ਥਾਣੇ ਸਾਰਿਆਂ ਦੇ ਜਾ ਕੇ ਕੱਲੇ ਕੱਲੇ ਪੁਲਿਸੀਏ ਦੇ ਕੋਲੋਂ ਉਹਨਾਂ ਨੂੰ ਫੋਟੋ ਦਿਖਾ ਕੇ ਉਹਨਾਂ ਦੇ ਕੋਲੋਂ ਪੁੱਛਦਾ ਹੈ ਪਰ ਕਿਸੇ ਨੇ ਇਹਨੂੰ ਇਹਦੇ ਬਾਰੇ ਕੋਈ ਗਿਆਨ ਨਾ ਦਿੱਤਾ ਉਹਨਾਂ ਦਿਨਾਂ 'ਚ 28 ਫਰਵਰੀ 1992 ਨੂੰ ਇੱਕ ਮਹਾਨ ਘਟਨਾ ਵਾਪਰੀ ਉਹ ਘਟਨਾ ਸੀ ਸਾਡੀ ਕੌਮ ਦਾ ਇੱਕ ਮਹਾਨ ਬਾਬਾ ਮੌਜੂਦਾ ਸੰਘਰਸ਼ ਦੇ ਅੰਦਰ ਸ਼ਹੀਦ ਬਹੁਤ ਹੋਏ ਹੈ ਪਰ ਬਾਬਾ ਸ਼ਬਦ ਇੱਕੋ ਹੀ ਗੁਰਮੁਖ ਦੇ ਨਾਮ ਦੇ ਨਾਲ ਲੱਗਦਾ ਹੈ ਬਾਬਾ ਗੁਰਬਚਨ ਸਿੰਘ ਮਾਨੋ ਚਾਲ ਬਾਬਾ ਗੁਰਬਚਨ ਸਿੰਘ ਮਾਨੋ ਚਾਲ ਉਹ 28 ਫਰਵਰੀ ਨੂੰ ਪੁਲਿਸ ਮੁਕਾਬਲੇ ਵਿੱਚ ਸ਼ਹੀਦ ਹੋ ਗਏ ਉਹਨਾਂ ਦੀ ਲਾਸ਼ ਲੈਣ ਵਾਸਤੇ ਦਮਦਮੇ ਟਕਸਾਲ ਅਤੇ ਹੋਰ ਜਥੇਬੰਦੀਆਂ ਨੇ ਬਹੁਤ ਵੱਡੀ ਜਦੋਜਹਿਦ ਕੀਤੀ ਪਰ ਸਰਕਾਰ ਨੇ ਉਹਨਾਂ ਦੀ ਮ੍ਰਿਤਕ ਸਰੀਰ ਜਿਹੜਾ ਸਰੀਰ ਸੀ ਉਹਨਾਂ ਦਾ ਉਹਨਾਂ ਦੀ ਦੇਹ ਦਿੱਤੀ ਨਾ ਤੇ ਉਹਨਾਂ ਨੇ ਕਾਰਪੋਰੇਸ਼ਨ ਦੇ ਵਿੱਚੋਂ ਮਿਊਂਸੀਪਲ ਕੌਂਸਲ ਵਾਲਿਆਂ ਦੇ ਨਾਲ ਰਲ ਕੇ ਲਾਵਾਰਸ ਲਾਸ਼ ਕਰਾਰ ਦੇ ਕੇ ਉਹਦਾ ਸੰਸਕਾਰ ਕਰ ਦਿੱਤਾ ਭਾਈ ਜਸਵੰਤ ਸਿੰਘ ਖਾਲੜੇ ਦੇ ਮਨ ਵਿੱਚ ਤਾਰ ਖੜਕੀ ਵੀ ਕਿਤੇ ਐਸਾ ਨਾ ਹੋਵੇ ਕਿ ਮੇਰੇ ਦੋ ਜਿਹੜੇ ਸਾਥੀ ਗੁੰਮੇ ਹੋਇਆ
ਉਹਨਾਂ ਨੂੰ ਵੀ ਕਿਤੇ ਲਾਵਾਰ ਸਲਾਸ਼ਾਂ ਬਣਾ ਕੇ ਪੁਲਿਸ ਨੇ ਸਾੜ ਨਾ ਦਿੱਤਾ ਹੋਵੇ। ਜੇ ਸਾਡੀ ਕੌਮ ਦੇ ਮਹਾਨ ਬਾਬੇ ਦਾ ਮ੍ਰਿਤਕ ਸਰੀਰ ਨਹੀਂ ਮਿਲਿਆ ਤੇ ਪਿਆਰਾ ਸਿੰਘ ਤੇ ਅਮਰੀਕ ਸਿੰਘ ਕਿਹੜੇ ਬਾਗ ਦੀ ਮੂਲੀ ਸਨ? ਇਹ ਜੇ ਐਡੇ ਵੱਡੇ ਮਹਾਨ ਪੁਰਸ਼ ਦੀ ਲਾਸ਼ ਨਾ ਸਰਕਾਰ ਨੇ ਦਿੱਤੀ ਨਹੀਂ ਤੇ ਇਹਨਾਂ ਨੂੰ ਜੇ ਲਾਵਾਰਸ ਲਾਸ਼ ਵਾਰਸ ਕੋਲ ਖਲੋਤੇ ਤਰਲੇ ਲੈਂਦੇ ਆ, ਪਰ ਜੇ ਸਰਕਾਰ ਉਹਨਾਂ ਨੂੰ ਲਾਵਾਰਸ ਕਹਿ ਕੇ ਸੰਸਕਾਰ ਕਰ ਸਕਦੀ ਹੈ, ਫਿਰ ਦੋ ਜਾਣੇ ਕਿਹੜੀ ਬਾਗ ਦੀ ਮੂਲੀ ਹੈ? ਭਾਈ ਜਸਵੰਤ ਸਿੰਘ ਖਾਲੜੇ ਨੇ ਪੁਸ਼ਪ ਪ੍ਰਤੀਤ ਕਰਦਿਆਂ ਉਹ ਦੁਰਗਿਆਣਾ ਮੰਦਿਰ ਦੀ ਜਿਹੜੀ ਸ਼ਮਸ਼ਾਨ ਭੂਮੀ ਆ ਨਾ, ਦੁਰਗਿਆਣਾ ਮੰਦਿਰ ਦੇ ਬਿਲਕੁਲ ਲਾਗੇ ਅੰਮ੍ਰਿਤਸਰ ਦੀ ਧਰਤੀ ਤੇ ਉੱਥੇ ਚਲੇ ਗਏ। ਉੱਥੋਂ ਜਾ ਕੇ ਉਹਨਾਂ ਦੇ ਰਿਕਾਰਡ ਵਿੱਚੋਂ ਇਹ ਦੋ ਲਾਸ਼ਾਂ ਇਹਨਾਂ ਨੂੰ ਲੱਭ ਗਈਆਂ। ਭਾਈ ਜਸਵੰਤ ਸਿੰਘ ਖਾਲੜੇ ਦੀ 1995 ਦੀ ਕੈਨੇਡਾ ਦੇ ਵਿੱਚ ਜਿਹੜੀ ਇੱਕ ਲਾਈਵ ਰਿਕਾਰਡਿੰਗ ਹੈ ਯੂਟਿਊਬ ਦੇ ਉੱਤੇ ਪਈ ਆ, ਉਹਦੇ ਵਿੱਚੋਂ ਅੱਖਰ ਸੁਣੇ ਜਾ ਸਕਦੇ ਆ। ਖਾਲੜਾ ਜੀ ਕਹਿੰਦੇ ਭਈ ਮੈਂ ਲੱਭਣ ਤੇ ਦੋ ਲਾਸ਼ਾਂ ਗਿਆ ਸਾਂ, ਪਰ ਮੈਂ ਹੈਰਾਨ ਰਹਿ ਗਿਆ, ਉੱਥੇ ਮੈਨੂੰ ਬਾਬਾ ਗੁਰਬਚਨ ਸਿੰਘ ਮਾਨੋਚਾਲ ਦੀ ਮਾਂ ਦੀ ਲਾਸ਼ ਵੀ ਮਿਲੀ। ਬਾਬਾ ਗੁਰਬਚਨ ਸਿੰਘ ਮਾਨੋਚਾਲ ਦੀ ਮਾਂ ਦੀ ਲਾਸ਼ ਮਿਲੀ, ਉੱਥੇ ਹੋਰ ਸਿੱਖਾਂ ਦੀਆਂ ਲਾਸ਼ਾਂ ਮਿਲੀਆਂ। ਤੇ ਕਹਿੰਦੇ ਮੈਂ ਉੱਥੇ ਸ਼ਮਸ਼ਾਨ ਭੂਮੀ ਦੇ ਵਿੱਚ ਕਰਮਚਾਰੀਆਂ ਨੂੰ ਪੁੱਛਿਆ ਭਈ ਇਹ ਸੰਸਕਾਰ ਕਿਵੇਂ ਹੁੰਦੇ ਨੇ? ਉਹ ਕਹਿਣ ਲੱਗੇ ਪਤਾ ਨਹੀਂ, ਪੁਲਿਸ ਵਾਲੇ ਦੇ ਕੇ ਜਾਂਦੇ ਨੇ। ਲਾਵਾਰਸ ਲਾਸ਼ ਦਾ ਸੰਸਕਾਰ ਕਰਨਾ ਇਹ ਸਰਕਾਰ ਦੀ ਡਿਊਟੀ ਹੁੰਦੀ ਆ, ਮਿਊਨਸੀਪਲ ਕਮੇਟੀ ਦੀ ਡਿਊਟੀ ਹੁੰਦੀ ਆ। ਇਹਨਾਂ ਨੇ ਬਾਲਣ ਦੇਣਾ ਹੁੰਦਾ ਆਪਣੇ ਕੋਲੋਂ ਤੇ ਉਸ ਬਾਲਣ ਦੇ ਨਾਲ ਅਸੀਂ ਸੰਸਕਾਰ ਕਰ ਦੇਣਾ ਹੁੰਦਾ। ਬੜੀ ਇਕਾਗਰਤਾ ਦੇ ਨਾਲ ਸੁਣਿਓ, ਤੁਸੀਂ ਸਾਰੇ ਬੜੇ ਸਿਆਣੇ ਬੜੇ ਵਿਦਵਾਨ ਗੁਣੀਜਨ ਬੈਠੇ ਹੋ, ਸਤਿਕਾਰਯੋਗ ਗਿਆਨੀ ਹਰਜੀਤ ਸਿੰਘ ਬੈਠੇ ਨੇ, ਬੜੇ ਵਧੀਆ ਕਥਾ ਵਾਚਕ ਨੇ, ਸਤਿਕਾਰਯੋਗ ਗਿਆਨੀ ਹਰਨੇਕ ਸਿੰਘ ਜੀ ਬੈਠੇ ਨੇ, ਬੜੇ ਵਧੀਆ ਕਥਾ ਵਾਚਕ ਨੇ, ਸਤਿਕਾਰਯੋਗ ਮਹਾਂਪੁਰਸ਼ ਬੈਠੇ ਨੇ। ਮੈਂ ਸਾਰਿਆਂ ਦਾ ਦਿਲੋਂ ਸਤਿਕਾਰ ਕਰਦਾ ਤੇ ਸੰਤ ਬਾਬਾ ਲੀਡਰ ਸਿੰਘ ਜੀ, ਉਹ ਵੀ ਗੁਰੂ ਮਹਾਰਾਜ ਜੀ ਦੀ ਗੋਦੀ ਦਾ ਨਿੱਗ ਮਾਣ ਰਹੇ ਆ। ਤੁਸੀਂ ਸਾਰੇ ਗੁਰੂ ਚਰਨਾਂ ਦੇ ਨਾਲ ਪਿਆਰ ਕਰਨ ਵਾਲੇ ਬੈਠੇ ਹੋ, ਗੱਲ ਕਿਤੇ ਲੰਬੀ ਨਾ ਹੋ ਜਾਏ। ਭਾਈ ਜਸਵੰਤ ਸਿੰਘ ਖਾਲੜਾ ਜੀ ਆਖਦੇ ਆ, ਕਹਿੰਦੇ ਮੈਂ ਉਹ ਸੰਸਕਾਰ ਕਰਨ ਵਾਲੇ ਕਰਮਚਾਰੀਆਂ ਨੂੰ ਪੁੱਛਿਆ ਬਈ ਲਾਵਾਰਸ ਲਾਸ਼ ਦਾ ਸੰਸਕਾਰ ਕਰਨ ਦਾ ਕਾਨੂੰਨ ਕੀ ਹੈ? ਉਹ ਕਰਮਚਾਰੀਆਂ ਨੇ ਕਿਹਾ ਕਿ ਲਾਵਾਰਸ ਲਾਸ਼ ਦਾ ਪਹਿਲਾਂ ਪੋਸਟ ਮਾਸਟਮ ਹੁੰਦਾ, ਉਹ ਪੋਸਟ ਮਾਸਟਮ ਦੇ ਦੌਰਾਨ ਪੂਰੀ ਕਾਗਜ਼ੀ ਕਾਰਵਾਈ ਹੁੰਦੀ ਹੈ ਤੇ ਜਿਹੜਾ ਕੋਈ ਵਾਲੀ ਵਾਰਸ ਨਾ ਹੋਵੇ, ਪੁਲਿਸ ਉਹਦੀ ਇੱਕ ਫੋਟੋ ਵੀ ਖਿੱਚਦੀ ਹੈ, ਉਹ ਫੋਟੋ ਉਹਨਾਂ ਨੂੰ ਜਨਤਕ ਕਰਨੀ ਪੈਂਦੀ ਆ ਭਈ ਆਹ ਬੰਦਾ ਸਾਡੇ ਕੋਲ ਇਹਦਾ ਸਰੀਰ ਆਇਆ ਸੀ, ਅਸੀਂ ਇਹਦਾ ਸੰਸਕਾਰ ਕਰਵਾ ਦਿੱਤਾ, ਜੇ ਕੋਈ ਇਹਦਾ ਬਾਲੀ ਵਾਰਸ ਜਿਉਂਦਾ ਤੇ ਨਾਮ ਪਤਾ ਦੱਸ ਕੇ ਇਹਦਾ ਡੈਥ ਸਰਟੀਫਿਕੇਟ ਸਾਡੇ ਕੋਲੋਂ ਲੈ ਲਵੇ। ਤੇ ਪੁਲਿਸ ਵਾਲੇ ਉਹਦੇ ਕੱਪੜੇ ਸੰਭਾਲ ਕੇ ਰੱਖਦੇ ਆ, ਉਹਦੀਆਂ ਕੋਈ ਹੋਰ ਨਿਸ਼ਾਨੀਆਂ ਜਿਹੜੀਆਂ ਮਿਲਣ ਉਹ ਸੰਭਾਲ ਕੇ ਰੱਖਦੇ ਆ, ਪੋਸਟ ਮਾਸਟਮ ਦੀ ਰਿਪੋਰਟ ਬਣਦੀ ਆ, ਫਿਰ ਸਾਡੇ ਕੋਲ ਲਾਸ਼ ਆਉਂਦੀ ਆ, ਫਿਰ ਅਸੀਂ ਮਿਊਨਸੀਪਲ ਕਾਰਪੋਰੇਸ਼ਨ ਵਾਲਿਆਂ ਦੇ ਕੋਲ ਬਾਲਣ ਦੀ ਮੰਗ ਕਰਦੇ ਆ, ਉਹ ਬਾਲਣ ਵਾਸਤੇ ਰੁਪਈਏ ਦਿੰਦੇ ਆ, ਤਾਂ ਫਿਰ ਸਾਡੇ ਕੋਲ ਲਾਸ਼ ਕੌਣ ਦੇ ਕੇ ਜਾਂਦਾ? ਅਸੀਂ ਇਹ ਵੀ ਇੱਕ ਰਜਿਸਟਰ ਲਾਇਆ ਹੋਇਆ ਵੀ ਕਿਹੜਾ ਪੁਲਿਸ ਵਾਲਾ ਕਿਹੜੇ ਥਾਣੇ ਤੋਂ ਲਾਸ਼ ਲੈ ਕੇ ਆਇਆ, ਕਿੰਨੀਆਂ ਲਾਸ਼ਾਂ ਲੈ ਕੇ ਆਇਆ। ਤੇ ਭਾਈ ਜਸਵੰਤ ਸਿੰਘ ਖਾਲੜਾ ਮੱਥੇ ਤੇ ਹੱਥ ਮਾਰਦਾ, ਉਹ ਕਹਿੰਦਾ ਮਨਾ ਕਿੱਥੇ ਲੱਭਦਾ ਰਿਹਾ ਭਾਈ ਅਮਰੀਕ ਸਿੰਘ ਨੂੰ, ਕਿੱਥੇ ਲੱਭਦਾ ਰਿਹਾ ਭਾਈ ਪਿਆਰਾ ਸਿੰਘ ਨੂੰ? ਇਹ ਤੇ ਪਾਪੀਆਂ ਨੇ ਜਿਹੜਾ ਜਾਲ ਬੁਣਿਆ, ਇਸ ਜਾਲ ਅੰਦਰ ਕਿੰਨੇ ਕੁ ਜਾਣੇ ਇਹਨਾਂ ਸਾੜ ਦਿੱਤੇ। ਇੱਕ ਕਿਤਾਬ ਦਾ ਨਾਮ ਹੈ ਅਗਦ ਪੜੇ ਸ਼ੈਤਾਨ, ਉਹ ਕਿਤਾਬ ਇੰਡੀਆ ਵਿੱਚ ਬੈਨ ਆ, ਵੈਸੇ ਮੈਂ ਕੈਨੇਡਾ ਪੜ੍ਹੀ ਸੀ ਅਗਦ ਪੜੇ ਸ਼ੈਤਾਨ। ਉਹਦੇ ਵਿੱਚ ਜਸਵੰਤ ਸਿੰਘ ਖਾਲੜਾ ਨੇ ਲਿਖਿਆ, ਕਹਿੰਦੇ ਇਕੱਲੇ ਉਸ ਦੁਰਗਿਆਣਾ ਮੰਦਿਰ ਦੇ ਵਿੱਚੋਂ 1600 ਤੇ 17 ਲਾਸ਼ਾਂ ਦਾ ਹਿਸਾਬ ਕਿਤਾਬ ਮੈਨੂੰ ਮਿਲ ਗਿਆ। 1600 ਲਾਸ਼ਾਂ, ਮੂੰਹ ਨਾ ਕਹਿਣੀਆਂ ਸੌਖੀਆਂ ਹੈ। ਹੁਣ ਉਹਨੇ ਆਪਣਾ ਇਹ ਬਹੁਤ ਵੱਡਾ ਕਾਰਜ ਜ਼ਿੰਮੇਵਾਰੀ ਦੀ ਪੰਡ ਆਪਣੇ ਸਿਰ ਤੇ ਰੱਖਣ ਵਾਸਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸਾਂ ਸੋਧਿਆ ਹੈ। ਮਾਝੇ ਦੀ ਧਰਤੀ ਦੇ ਉੱਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ 2300 ਲਾਵਾਰਸ ਲਾਸ਼ਾਂ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ, ਤੇ ਭਾਈ ਜਸਵੰਤ ਸਿੰਘ ਖਾਲੜਾ ਨੇ ਰਿਕਾਰਡ ਕਾਇਮ ਕਰ ਲਿਆ ਤੇ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਉਹ ਪੱਤਰਕਾਰਾਂ ਦੇ ਸਾਹਮਣੇ ਗੱਲ ਕਹੀ ਕਿ ਸਰਕਾਰ ਸਿੱਖਾਂ ਦੇ ਨੌਜਵਾਨਾਂ ਦਾ ਘਾਣ ਕਰ ਰਹੀ ਆ, ਸਰਕਾਰ ਦੀ ਮਿਲੀ ਭੁਗਤ ਹੈ। ਮੈਂ ਜਿਹੜੀਆਂ ਲਾਸ਼ਾਂ ਆਪਣੇ ਅੱਖੀ ਵੇਖੀਆਂ ਉਹਨਾਂ ਵਿੱਚੋਂ 98% ਲਾਸ਼ਾਂ ਸਿੱਖ ਸਰਦਾਰਾਂ ਦੇ ਮੁੰਡਿਆਂ ਦੀਆਂ ਸਨ, ਤੇ ਉਹਨਾਂ ਵਿੱਚ ਜਿੰਨੀਆਂ ਲਾਸ਼ਾਂ ਸਨ ਉਹ ਤਕਰੀਬਨ 16 ਤੋਂ ਲੈ ਕੇ 50 ਤੱਕ ਦੇ ਸਿੱਖਾਂ ਦੀਆਂ ਲਾਸ਼ਾਂ ਸਨ। ਸਰਕਾਰ ਸਿੱਖਾਂ ਨੂੰ ਮਾਰਨਾ ਚਾਹੁੰਦੀ ਹੈ। ਤੇ ਪੁਲਿਸ ਦਾ ਮੁਖੀ KPS ਗਿੱਲ ਉਹਨੇ ਬਿਆਨ ਦਿੱਤਾ, ਕਹਿੰਦਾ ਅੱਤਵਾਦੀਆਂ ਦੇ ਸਾਥੀ ਉੱਠੇ ਆ, ਇਹ ਪੁਲਿਸ ਦਾ ਮਨੋਬਲ ਗਿਰਾਉਣ ਵਾਲੇ ਉੱਠੇ ਆ, ਇਹ ਸਰਕਾਰ ਦੇ ਸਿਰ ਇਲਜ਼ਾਮ ਲਾਉਣ ਵਾਲੇ ਉੱਠੇ ਆ, ਇਹ ਖਾਲੜੇ ਦੀ ਰਿਪੋਰਟ ਦੇ ਅੰਦਰ ਕੋਈ ਤੱਥ ਨਹੀਂ ਹੈ, ਤੱਥਾਂ ਤੋਂ ਹੀਣੀ ਰਿਪੋਰਟ ਹੈ।
ਅਗਲੇ ਦਿਨ ਦੀ ਅਖਬਾਰ ਵਿੱਚ ਖਾਲੜੇ ਨੇ KPS ਗਿੱਲ ਨੂੰ ਸਿੱਧੇ ਤੌਰ ਤੇ ਚੈਲੰਜ ਕਰ ਦਿੱਤਾ ਤੇ ਜਿਹੜੇ ਮਰਜ਼ੀ ਚੈਨਲ ਉੱਤੇ ਬੈਠ ਕੇ ਮੇਰੇ ਨਾਲ ਖੁੱਲ੍ਹੇਆਮ ਬਹਿਸ ਕਰਨ ਵਾਸਤੇ KPS ਗਿੱਲ ਬਹਿ ਜਾਏ, ਮੈਂ ਉਹਨੂੰ ਸਬੂਤ ਦਿਆਂਗਾ ਕਿ ਕਿਹੜੇ ਪੁਲਸੀਏ ਨੇ, ਕਿਹੜੇ ਥਾਣੇਦਾਰ ਨੇ, ਕਿਹੜੇ ਥਾਣੇ ਵਿੱਚੋਂ ਕਿੰਨੇ ਮੁੰਡੇ ਮਾਰ ਕੇ ਲਿਆਂਦੇ, ਕਿਹੜੇ ਹਸਪਤਾਲ ਵਿੱਚ ਪੋਸਟ ਮਾਸਟਮ ਹੋਇਆ ਤੇ ਪੋਸਟ ਮਾਸਟਮ ਰਿਪੋਰਟ ਬਣਾਉਣ ਮੌਕੇ ਫੋਟੋ ਵੀ ਖਿੱਚੀ ਗਈ, ਉਹ ਫੋਟੋਆਂ ਵੀ ਦਿਖਾਵਾਂਗਾ। ਤਾਂ ਜਿਹੜਾ ਬਾਲਣ ਕਾਰਪੋਰੇਸ਼ਨ ਵਾਲਿਆਂ ਦਿੱਤਾ ਹੈ ਉਹ ਬਾਲਣ ਦੀ ਰਿਪੋਰਟ ਵੀ ਦਿਆਂਗਾ। KPS ਗਿੱਲ ਉਹਨੂੰ ਧਰਤੀ ਵੇਲ ਨਾ ਦੇਵੇ। ਮੈਂ ਆਪਣੇ ਕੋਲ ਵੈਸੇ ਮੇਰੇ ਕੋਲ ਵਕਤ ਨਹੀਂ ਹੈ, ਪਰ ਮੈਂ ਇੱਕ ਸ਼ਬਦ ਕਹਿਣਾ ਜ਼ਰੂਰੀ ਸਮਝਦਾ। ਕਈ ਵਾਰ ਸੰਗਤ ਵਿੱਚ ਦੁਬਦਾ ਖੜੀ ਹੋ ਜਾਂਦੀ ਹੈ, ਮੈਂ ਤੁਹਾਡੇ ਕੋਲੋਂ ਹੱਥ ਜੋੜ ਕੇ ਖਿਮਾ ਮੰਗਦਾ। ਤੁਸੀਂ ਮੇਰੇ ਵੱਲੋਂ ਸਾਰੇ ਕਾਂਗਰਸੀ ਬੈਠੇ ਹੋਵੋ, ਤੁਸੀਂ ਮੇਰੇ ਵੱਲੋਂ ਸਾਰੇ ਅਕਾਲੀ ਬੈਠੇ ਹੋਵੋ, ਤੁਸੀਂ ਮੇਰੇ ਵੱਲੋਂ ਸਾਰੇ ਆਮ ਆਦਮੀ ਪਾਰਟੀ ਵਾਲੇ ਬੈਠੇ ਹੋਵੋ, ਮੇਰੇ ਵੱਲੋਂ ਸਾਰੇ ਬਹੁਜਨ ਸਮਾਜ ਪਾਰਟੀ ਦੇ ਬੈਠੇ ਹੋਵੋ, ਮੇਰੇ ਵੱਲੋਂ ਤੁਸੀਂ ਭਾਰਤੀ ਆ ਜਿਹੜੀ ਭਾਰਤੀ ਜਨਤਾ ਪਾਰਟੀ ਦੇ ਬੰਦੇ ਬੈਠੇ ਹੋਵੋ, ਮੈਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ। ਤੁਸੀਂ ਸਾਰੇ ਜਣੇ ਮੇਰੇ ਵਾਸਤੇ ਗੁਰੂ ਕੀ ਸੰਗਤ ਹੋ ਤੇ ਮੈਂ ਤੁਹਾਡੇ ਚਰਨਾਂ ਵਿੱਚ ਖਲੋਤਾ ਗੁਰੂ ਕਾ ਢਾਡੀ ਹਾਂ। ਆਪੋ ਆਪਣੀਆਂ ਪਾਰਟੀਆਂ ਨਾਲ ਜੁੜੇ ਰਹੋ, ਪਰ ਆਪਣੀਆਂ ਪਾਰਟੀਆਂ ਨੂੰ ਗੁਰੂ ਤੋਂ ਥੱਲੇ ਰੱਖੋ, ਆਪਣੀਆਂ ਪਾਰਟੀਆਂ ਨੂੰ ਇਸ ਗੁਰੂ ਤੋਂ ਉੱਪਰ ਨਾ ਲੈ ਕੇ ਜਾਓ। ਉਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਪ੍ਰਸੰਗ ਸੁਣਿਓ। ਤੁਹਾਡੇ ਵਿੱਚ ਕੋਈ ਭਾਵੇਂ ਅਕਾਲੀ ਬੈਠਾ ਹੋਵੇ ਤੇ ਭਾਵੇਂ ਕੋਈ ਕਾਂਗਰਸੀ ਬੈਠਾ ਹੋਵੇ, ਮੇਰਾ ਮਜ਼ਮੂਨ ਬੋਲਣ ਦਾ ਰਾਜਨੀਤੀ ਨਹੀਂ ਹੈ, ਮੇਰਾ ਮਜ਼ਮੂਨ ਹੈ ਉਹਨਾਂ ਸ਼ਹੀਦਾਂ ਦੇ ਚਰਨਾਂ ਵਿੱਚ ਸਾਡੀ ਸੁਰਤ ਜੁੜੇ, ਜਿਹੜੇ ਸ਼ਹੀਦਾਂ ਦੀ ਗੱਲ ਭਾਈ ਜਸਵੰਤ ਸਿੰਘ ਖਾਲੜੇ ਨੇ ਚੁੱਕੀ ਤੇ ਖਾਲੜਾ ਲਾਵਾਰਸ ਲਾਸ਼ਾਂ ਲੱਭਣ ਗਿਆ ਤੇ ਆਪ ਲਾਵਾਰਸ ਲਾਸ਼ ਕਿਵੇਂ ਬਣਿਆ, ਇਹ ਗੱਲ ਮੈਂ ਢਾਡੀ ਜਥੇ ਦੇ ਰਾਹੀਂ